I'll be thinking this week there was a talk at the camp in India. Suneet Singh Tully did it about a legacy. And I was about how people can leave a legacy. And it was a funny talk. Baljeet Singh gave me a quick 5-minute summary. He said he asked everyone to write down, you know, what they want their legacy to be, how they want people to remember them. And everybody wrote down, I want to, you know, live as a Gur Sikh, die as a Gur Sikh, all that kind of stuff. And they wrote down, look after my family too. And after that, they were all really looking really pleased with themselves, you know. They're like, I'll put some good things down here, that'll be my legacy. And then the Singh from Toronto, he's very Chardikala, he just ripped into all of them. And he goes, Lebas, you just want to do your part, Nitnem, think about yourself. And everybody was then a bit despondent in it, because they just boosted themselves up. And then he made them think about a legacy. What will people remember you for? When I started this presentation with one of these groups, I started the normal way that I do, and somebody said, well, that's really harsh, because I started off telling them all that they were going to die. I'm sorry to let you know that sooner or later, everybody's going to die, right? I know it comes as a surprise to some of you, but it's going to happen. And what then? My question to you is, my question to you is that after you're dead and gone, what would your grandchild tell his or her grandchild about who you were? What would you like them to have told them about who you were, right? Legacy di Punjabi ki hui. Personal legacy. Nahi. Virasat nahi hui. Tuhadi yaadgar. Je tuhanu koi yaad kare ki tusi kaun sige, tusi ki kita zindagi ch. Veej ne jawab ditta ke 200 saal baad jadon grand inhan da grandchild da agla grandchild nu dassya jave kaun sige te dassange. What he would like is ke he was a Gur Sikh. What else would you, any other volunteers, what you like your legacy to be? I want them to call as the Gur Sikhs 200 years ago from now. They had the Sikhi Swarup, they had kept the Sikhi, and the knowledge of Sikhi they spread till now. So I want them to tell ki, yes, our grandparents had did the same thing. They were in the Sikhi Swarup and we have to learn from them. Yeah. Okay. Gur Sikh Jeevan, Sikhi, Sikhi Swarup. When you say you were a Gur Sikh, what attribute or in what way were you Gur Sikh? Would you like to have left as a legacy? Complete all rounder. Har pakho jada pura aaya. Samjhao kede pakho? Amrit le uthda hai, nitnem karda hai. ਜੰਗੇ ਚ ਲੜਦਾ ਹੈ, ਨਿਚੜੇ ਤਰੰਗ ਘੋੜੇ ਤੇ ਚੜਦਾ ਹੈ, ਕਿਸ ਚੀਜ਼ ਦਾ ਕੀ ਚੀਜ਼ ਕਰਦਾ? ਗੁਰੂ ਸਾਹਿਬ ਨੇ ਜਿੰਨੀ ਚੀਜ਼ਾਂ ਸਾਨੂੰ
ਦਿੱਤੀਆਂ ਹੈ ਬਾਣੀ ਬਾਣਾ ਸਿੱਖ ਮਾਰਸ਼ਲ ਆਰਟ ਗੱਤਕਾ ਵੀ ਕੈਨ ਸੇ ਹਰ ਪੱਖੋਂ ਇਨ ਦ ਸੈਂਸ ਕਿ ਆਪਣਾ ਕਿਰਤ ਵੀ ਹੋ ਰਹੀ ਹੈ ਨਾਲ ਉਹ ਆਪਣਾ ਪ੍ਰੋਫੈਸ਼ਨਲ ਲਾਈਫ ਵਿੱਚ ਵੀ ਬਿਲਕੁਲ ਪਰਫੈਕਟਲੀ ਹੈਗਾ ਹਰ ਚੀਜ਼ ਵਿੱਚ ਉਹ ਪਾਰਟੀਸਪੇਟ ਕਰ ਰਿਹਾ ਕਿਸ ਚੀਜ਼ ਵਿੱਚ ਮਤਲਬ ਜੋ ਵੀ ਉਹ ਕਿਰਤ ਕਰ ਰਿਹਾ ਆਪਣਾ ਸਟੱਡੀਜ਼ ਐਜ਼ ਅ ਸਟੂਡੈਂਟ ਆਪਣਾ ਸਰੂਪ ਰੱਖ ਰਿਹਾ ਆਪਣੀ ਕਿਰਤ ਕਰਦਾ ਪਿਆ ਇਨ ਦ ਸੋਸ਼ਲ ਵਰਲਡ ਵੀ ਆਰ ਕੀਪਿੰਗ ਆਵਰ ਕਲਚਰ ਐਜ਼ ਅ ਬੇਸ ਠੀਕ ਜੀ ਕਿ ਜਿਹੜੇ ਫਿਊਚਰ 'ਚ ਆਉਣ ਵਾਲੇ ਜਿਹੜੇ ਬੱਚੇ ਆ ਉਹਨਾਂ ਲਈ ਫੋਰ ਫਾਦਰਸ ਨੇ ਕੀਤਾ ਕੀ ਆ ਅਸੀਂ ਇਹ ਜਾਣਨਾ ਚਾਹਾਂਗੇ ਕਿ ਸਾਡੇ ਬਜ਼ੁਰਗਾਂ ਨੇ ਸਾਡੇ ਲਈ ਇੱਦਾਂ ਦਾ ਕੁਛ ਕੀਤਾ ਹੈ ਕਿ ਅੱਜ ਅਸੀਂ ਉਹਦੇ ਬੈਨੀਫਿਟ ਲੈ ਸਕਦੇ ਹਾਂ ਉਹ ਸਪਿਰਚੁਅਲੀ ਇੰਨੇ ਸਟਰੋਂਗ ਸੀਗੇ ਕਿ ਉਹ ਸਾਰਿਆਂ ਦੇ ਵਿੱਚ ਇੱਕ ਦੇਖਦੇ ਸੀ ਅਤੇ ਹਿਊਮੈਨਿਟੀ ਦੀ ਹੈਲਪ ਕਰ ਦਿੱਤੀ ਸੀ ਜਿਹੜੇ ਪਾਸੇ ਮੈਂ ਲਿਜਾਣਾ ਚਾਹੁੰਦਾ ਨਾ ਉਹਦੇ ਥੋੜ੍ਹਾ ਜਿਹਾ ਹਿੰਟ ਤੁਹਾਡੇ ਜਵਾਬ ਵਿੱਚ ਆ ਰਿਹਾ ਬਟ ਕਿ ਉਹ ਮਤਲਬ ਜੋ ਸਾਡੇ ਪੇਰੈਂਟਸ ਸੀ ਜਾਂ ਜੈਸੇ ਜੋ ਤੁਹਾਡੇ ਬਾਰੇ ਦਿਸ ਇਜ਼ ਨਾਟ ਅਬਾਊਟ ਯੋਰ ਪੇਰੈਂਟਸ ਮੈਂ ਬਾਬਾ ਦੀਪ ਸਿੰਘ ਬਾਰੇ ਵੀ ਨਹੀਂ ਪੁੱਛਿਆ ਰਾਈਟ ਤੁਹਾਡੇ ਬਾਰੇ ਤੁਸੀਂ ਇੱਥੇ ਬੈਠੇ ਹੋ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਸੀਂ ਕੀ ਕਰਨਾ ਚਾਹੋਗੇ ਕਿ ਬਹਿ ਕੇ ਜਿਸ ਵੇਲੇ ਤੁਹਾਡਾ ਗ੍ਰੈਂਡ ਚਾਈਲਡ ਤੁਹਾਡੇ ਬਾਰੇ ਕਹੇ ਤੁਹਾਡਾ ਨਾਂ ਕੀ ਹੈ ਅਨਿਲ ਜੀ ਆਏ ਸੀਗੇ ਇਸ ਦੁਨੀਆ 'ਚ ਅਤੇ ਅਨਿਲ ਜੀ ਉਹਦੀ ਕੀ ਲੈਗੇਸੀ ਹੈ ਕੀ ਕਰਕੇ ਗਏ ਕਿ ਉਹਨਾਂ ਨੇ ਮਤਲਬ ਜੈਸੇ ਕਿ ਗੁਰੂਆਂ ਦੀ ਟੀਚਿੰਗ ਲਈ ਔਰ ਫਿਰ ਉਸਕੋ ਪ੍ਰੈਕਟੀਕਲ ਲਾਈਫ ਮੇਂ ਉਤਾਰਾ ਬਟ ਜੈਸੇ ਕਿ ਸਪੋਜ਼ ਜੈਸੇ ਨਿਊ ਜਨਰੇਸ਼ਨ ਆਉਂਦੀ ਹੈ ਮੈਂ ਮੈਂ ਥੋੜ੍ਹਾ ਜਿਹਾ ਤੁਹਾਨੂੰ ਉੱਥੇ ਸਵਾਲ ਪੁੱਛਣਾ ਦੈਨ ਵਿਲ ਗਿਵ ਯੂ ਜੋ ਮੈਨੂੰ ਸੁਣਾਈ ਦੇ ਰਿਹਾ ਮਾਈ ਫੀਡਬੈਕ ਆਈ ਵਾਂਟ ਟੂ ਬੀ ਨੋਨ ਐਜ਼ ਅ ਹੋਨੈਸਟ ਐਂਡ ਡਿਲੀਜੈਂਟ ਮੈਨ ਓਕੇ Yeah, I mean, from a corporate world, I would like, I'm interested a lot by Dr. Indrajit Singh. He gave jobs to 18,000 sick people. So I would like to contribute in my corporate sphere that he, this guy helped people getting jobs. This guy helped people getting their kirat. So I would like to have that kind of a okay. endorsement. Let me give you some feedback, right? In terms of my character, my thoughts, and the way I conducted myself throughout my life. Oh. That is the three things I would like to do. Let me tell you, that's selfish. ਤੁਸੀਂ ਕਹੋ ਕਿ ਇਹ ਬੰਦਾ ਪਹਿਲੇ ਮਰਨ ਦੀ ਗੱਲ ਕਰਨ ਲੱਗਾ ਹੈ ਹੁਣ ਸਾਨੂੰ ਕਹਿ ਰਿਹਾ ਕਿ ਸੈਲਫਿਸ਼ ਹੈ ਇਟਸ ਸੈਲਫਿਸ਼ ਵੈਨ ਆਈ ਕਮ ਇਨ ਫਰੰਟ ਆਫ ਦੀਸ ਕਾਈਂਡਸ ਆਫ ਗਰੁੱਪਸ ਐਂਡ ਆਈ ਹੈਵ ਦਿਸ ਡਿਸਕਸ਼ਨ ਐਂਡ ਆਈ ਆਸਕ ਦਿਸ ਕੁਐਸਚਨ ਅਤੇ ਜਵਾਬ ਜਿਹੜੇ 90% ਜਿਹੜੇ ਜਵਾਬ ਮਿਲਦੇ ਨੇ ਦੇ ਆਰ ਵੈਰੀ ਸੈਲਫਿਸ਼ ਮੈਂ ਜੀ ਚੰਗਾ ਗੁਰਸਿੱਖ ਬਣਾਂਗਾ ਕੀ ਚੰਗਾ ਗੁਰਸਿੱਖ ਬਣੇਗਾ ਮੈਂ ਜੀ ਅੰਮ੍ਰਿਤ ਵੇਲੇ ਜਾ ਕੇ ਅਤੇ ਆਪਣਾ ਨਿਤਨੇਮ ਕਰਾਂਗਾ ਬੜੀ ਚੰਗੀ ਗੱਲ ਹੈ ਮੇਰੇ ਲਈ ਤਾਂ ਨਹੀਂ ਕੀਤਾ ਨਾ ਤੁਸੀਂ ਤਾਂ ਆਪਣੇ ਆਪ ਲਈ ਕੀਤਾ ਮੈਂ ਨਹੀਂ ਕਹਿੰਦਾ ਨਾ ਕਰੋ ਦਿਸ ਇਜ਼ ਨੋਟ ਮਾਈ ਪੁਆਇੰਟ ਕਰਨਾ ਬੜਾ ਜ਼ਰੂਰੀ ਹੈ ਆਪਣਾ ਜੀਵਨ ਬਣਾਉਣਾ ਬੜਾ ਜ਼ਰੂਰੀ ਹੈ ਇਟਸ ਅ ਫਸਟ ਸਟੈਪ ਟੂ ਦ ਨੈਕਸਟ ਸਟੈਪਸ ਜਿਹਦੀ ਮੈਂ ਵਿਚਾਰ ਕਰਨ ਲੱਗਾ ਬਟ ਇਟਸ ਫੋਰ ਯੋਰ ਸੈਲਫ ਰਾਈਟ ਪਿਛਲੇ 4 ਦਿਨ ਤੁਸੀਂ ਉੱਠੇ ਅੰਮ੍ਰਿਤ ਵੇਲਾ ਕੀਤਾ ਆਪਣੇ ਲਈ ਕੀਤਾ ਨਾ ਮੇਰੇ ਲਈ ਤਾਂ ਨਹੀਂ ਕੀਤਾ ਜਿਹੜਾ ਭੁੱਖਾ ਡੀਮੋਨੀਟਾਈਜੇਸ਼ਨ ਕਰਕੇ ਜਿਹੜੇ ਕੇਲੇ ਖਰਾਬ ਹੋ ਗਏ ਜਿਹੜਾ ਖਾ ਨਹੀਂ ਸਕ ਰਿਹਾ ਰਾਈਟ ਉਹਨੂੰ ਤਾਂ ਕੋਈ ਫਾਇਦਾ ਨਹੀਂ ਹੋਇਆ ਯੋਰ ਲੈਗਸੀ ਕੈਨ ਨਾਟ ਬੀ ਸੈਲਫਿਸ਼
ਇਸ ਦੁਨੀਆਂ ਦੇ ਵਿੱਚ 7 ਬਿਲੀਅਨ ਲੋਕ ਨੇ, ਤੁਹਾਡੇ ਮਰਨ ਤੋਂ ਪਹਿਲੇ ਸ਼ਾਇਦ 9 ਬਿਲੀਅਨ ਲੋਕ ਹੋ ਜਾਣ, ਔਰ ਮੋਸਟਲੀ ਜਿਹੜੇ ਨੇ ਨਾ ਦੇ ਵਿਲ ਬੀ ਗੁੱਡ ਹਿਊਮਨ ਬੀਂਗਸ। ਇਹ ਭੁੱਲ ਜਾਓ ਕਿ ਕੋਈ ਬਹੁਤੇ ਬੈਡ ਹਿਊਮਨ ਬੀਂਗਸ ਆਉਂਦੇ ਨੇ, ਕੋਈ ਬਹੁਤੀਆਂ ਇੰਦਰਾ ਗਾਂਧੀਆਂ ਨਹੀਂ ਜੰਮਦੀਆਂ, ਬੜੀਆਂ ਘੱਟ ਹੁੰਦੀਆਂ ਨੇ, ਕੋਈ ਬਹੁਤੇ ਹਿਟਲਰ ਨਹੀਂ ਜੰਮਦੇ, ਉਹ ਵੀ ਬੜੇ ਘੱਟ ਹੁੰਦੇ ਨੇ। 99% ਜਿਹੜਿਆਂ ਨੇ ਜੰਮਣਾ ਅਤੇ ਮਰਨਾ ਹੈ ਦੇ ਲਈ ਓਨੈਸਟ ਹਿਊਮਨ ਬੀਂਗਸ, ਉਹ ਆਪਣੀ ਕਿਰਤ ਕਰਨਗੇ, ਆਪਣੇ ਬੱਚੇ ਪਾਲਣ ਦੀ ਕੋਸ਼ਿਸ਼ ਕਰਨਗੇ, ਅਤੇ ਜਿਹੜਾ ਵੀ ਉਹਨਾਂ ਦਾ ਧਰਮ ਹੋਇਆ, ਜਿੰਨੀ ਵੀ ਉਹਨਾਂ ਨੂੰ ਮੱਤ ਦਿੱਤੀ ਗਈ ਹੋਵੇ ਉਸ ਧਰਮ ਬਾਰੇ, ਉਹ ਉਹਦੇ ਮੁਤਾਬਕ ਥੋੜ੍ਹਾ ਬਹੁਤਾ ਕੁਝ ਨਾ ਕੁਝ ਕਰਨ ਦੀ ਕੋਸ਼ਿਸ਼ ਕਰਨੀ, ਜਿੰਨਾ ਅਸੀਂ ਕਰਨੇ ਹਾਂ। ਸਾਨੂੰ ਮੱਤ ਦਿੱਤੀ ਗਈ, ਅਸੀਂ ਇਹ ਸਰੂਪ ਰੱਖਣਾ ਹੈ, ਅਸੀਂ ਇਹ ਬਾਣਾ ਪਾਉਣਾ, ਅਸੀਂ ਇਸ ਤਰੀਕੇ ਦਾ ਜੀਵਨ ਜੀਣਾ, ਅਸੀਂ ਉਹ ਕਰਨਾ। ਬਟ ਮੋਸਟ ਆਫ ਵਾਟ ਆਈ ਐਮ ਹੀਅਰਿੰਗ, ਨੋਟ ਆਲ ਆਫ ਇਟ, ਦੇਰ ਸਮ ਕਮੈਂਟਸ ਦੈਟ ਆਰ ਗੋਇੰਗ ਬਿਯੋਂਡ ਮੀ, ਰਾਈਟ। ਮੋਸਟ ਆਫ ਵਾਟ ਆਈ ਐਮ ਹੀਅਰਿੰਗ ਇਜ਼ ਥਿੰਗਸ ਆਈ ਵਿਲ ਡੂ ਫੋਰ ਮਾਈਸੈਲਫ। ਸਰੂਪ ਰੱਖਣਾ ਬੜੀ ਸੌਖੀ ਚੀਜ਼ ਹੈ, ਬੜੀ ਸੌਖੀ ਚੀਜ਼ ਹੈ। ਛੋਟੀ ਉਮਰ ਤੋਂ ਸਿੱਖ ਪਰਿਵਾਰ ਜੰਮੇ ਸੀਗੇ, ਉਹਨਾਂ ਨੇ ਕੇਸ ਰੱਖਤੇ, ਕਿ ਜਿਨ੍ਹਾਂ ਬੱਚਿਆਂ ਨੇ ਨਹੀਂ ਰੱਖੇ ਹੋਏ ਉਹਨਾਂ ਲਈ ਥੋੜ੍ਹੀ ਔਖੀ ਚੀਜ਼ ਹੈ, ਬਿਕੋਜ਼ ਦੇ ਹੈਵ ਟੂ ਡਿਸਾਈਡ ਐਂਡ ਦੇ ਹੈਵ ਟੂ ਗੋ ਔਨ ਦਿਸ ਜਰਨੀ। ਮੇਰੇ ਵਾਕਨ ਦੇ ਲਈ ਔਖੀ ਚੀਜ਼ ਕੀ ਹੈ? ਆਈ ਵਾਂਟ ਟੂ ਆਸਕ ਯੂ ਅਨਦਰ ਕੁਐਸਚਨ। ਇਫ ਯੂ ਹੈਵ ਦ ਐਬਿਲਿਟੀ ਟੂ ਸੋਲਵ ਹੰਗਰ, ਯੂ ਹੈਵ ਦ ਐਬਿਲਿਟੀ ਟੂ ਸੋਲਵ ਪਾਵਰਟੀ, ਯੂ ਹੈਵ ਦ ਐਬਿਲਿਟੀ ਟੂ ਸੋਲਵ ਫੀਮੇਲ ਫੀਟਿਸਾਈਡ, ਯੂ ਹੈਵ ਦ ਐਬਿਲਿਟੀ ਟੂ ਸੋਲਵ ਹਿਊਮਨ ਰਾਈਟਸ ਇਸ਼ੂਸ, ਰਾਈਟ, ਗੁੱਡ, ਯੂ ਹੈਵ ਦ ਐਬਿਲਿਟੀ ਟੂ ਜਸਟ ਚੇਂਜ ਦੈਟ, ਰਾਈਟ, ਟੂ ਡੀਲ ਵਿਦ ਇਨਜਸਟਿਸ, ਵੁੱਡ ਯੂ ਨਾਟ ਵਾਂਟ ਯੂਰ ਲੈਗਸੀ ਟੂ ਬੀ ਦੈਟ? ਕਿ ਉਹ ਆਇਆ ਸੀਗਾ ਅਤੇ ਉਹਨੇ ਮੇਕ ਸ਼ੋਰ ਕੀਤਾ ਕਿ ਬੇ ਜਿਹੜੇ ਜੰਮਣ ਤੋਂ ਪਹਿਲੇ ਬੱਚਿਆਂ ਨੂੰ ਮਾਰ ਜਾਂਦੇ ਨੇ ਉਹ ਕੰਮ ਮੁਕਾ ਗਿਆ। ਕੈਂਸਰ ਰਿਸਰਚ ਦਾ ਹੈੱਡ UK ਦੇ ਵਿੱਚ ਇੱਕ ਦਸਤਾਰ ਵਾਲਾ ਸਿੱਖ ਹੈ, ਸਾਰਿਆਂ ਨੇ ਫੇਸਬੁੱਕ 'ਤੇ ਦੇਖਿਆ ਹੀ ਹੋਏਗਾ, ਔਰ ਪਿਛਲੇ 2-3 ਮਹੀਨਿਆਂ 'ਚ ਉੱਥੇ ਕਾਫੀ ਬ੍ਰੇਕ ਥਰੂਜ਼ ਆਉਣੇ ਸ਼ੁਰੂ ਹੋਏ ਨੇ। ਵੁਡਨਟ ਯੂ ਵਾਂਟ, ਇਫ ਯੂ ਆਰ ਹਿਮ ਔਰ ਇਫ ਯੂ ਆਰ ਮੀ ਔਰ ਯੂ ਆਰ ਗੁਰਸਿੱਖ, ਕਿ ਜਦੋਂ ਉਹਦਾ ਗ੍ਰੈਂਡ ਚਾਇਲਡ ਦਾ ਗ੍ਰੈਂਡ ਚਾਇਲਡ ਉਹਦੇ ਬਾਰੇ ਦੱਸੇ, ਉਹ ਕਹੇ ਹਾਂ ਕੋਈ ਆਇਆ ਸੀਗਾ ਅਤੇ ਉਹਨੇ ਬਹਿ ਕੇ ਕੈਂਸਰ ਰਿਜ਼ੋਲਵ ਕੀਤੇ। ਮੈਂ ਇਹ ਸਵਾਲ ਪੁੱਛਣਾ ਚਾਹੁੰਦਾ ਕਿ ਜਿਹੜਾ ਵੋਟ ਯੂਰ ਲੈਗਸੀ ਇਜ਼, ਇਹ ਸਵਾਲ ਦਾ ਜਵਾਬ ਤੁਹਾਡਾ ਕੋਈ ਫਰਕ ਹੋਏਗਾ ਜੇ ਤੁਸੀਂ, ਇਫ ਦਿਸ ਗਾਇ ਵਾਜ਼ ਯੂਰ ਫਾਦਰ, ਹੈਗਾ, ਮੈਂ ਹੁਣ ਸਿੱਖੀ ਦੇ ਤੌਰ 'ਤੇ ਨਹੀਂ ਸੋਚ ਰਿਹਾ, ਮੈਂ ਇੰਟਰਨੈਟ 'ਤੇ ਜਾ ਕੇ ਟਾਈਪ ਕੀਤਾ ਸਮ ਰੈਂਡਮ ਕਿੰਗ ਅਤੇ ਇਹਦੀ ਬੁੱਥੀ ਆ ਗਈ, ਅਤੇ ਜਦੋਂ ਮੈਂ ਇੰਗਲੈਂਡ 'ਚ ਕਰਨਾ ਉਹ ਬੜੇ ਹੱਸਦੇ ਨੇ, ਇਹ ਕਿੰਗ ਜੋਰਜ ਦਾ 8th ਕੀ ਸੀਗਾ, ਰਾਈਟ, ਹਿੰਦੁਸਤਾਨ ਦੇ ਉੱਤੇ ਵੀ ਰਾਜ ਕੀਤਾ, ਅੱਧੀ ਦੁਨੀਆ 'ਤੇ ਬੰਦੇ ਨੇ ਰਾਜ ਕੀਤਾ, ਰਾਲਾ ਸੀਗਾ। ਹੁਣ ਜਿਹੜਾ ਇਹਦਾ ਬੇਟਾ ਹੋਏਗਾ ਜਾਂ ਇਹਦੀ ਬੇਟੀ ਹੋਏਗੀ, ਲੈਟਸ ਸੇ ਯੂ ਆਰ ਹਿਸ ਸਨ ਔਰ ਹਿਸ ਡੌਟਰ, ਤੁਹਾਡੇ ਕੋਲ ਕੀ ਅਥੋਰਿਟੀ ਅਤੇ ਕੀ ਪਾਵਰਸ ਆ ਜਾਣਗੇ? ਤੁਸੀਂ ਕਾਨੂੰਨ ਪਾਸ ਕਰ ਸਕੋਗੇ? ਕੁਝ ਨਾ ਕੁਝ ਕਰ ਸਕੋਗੇ? ਯਾਰ ਗਰੀਬੀ ਹਟਾ ਦਿਓ, ਕੋਈ ਭੁੱਖਾ ਨਾ ਸੋਵੇ, ਕੋਈ ਅਨਪੜ੍ਹ ਨਾ ਰਹੇ, ਕਿਸੇ ਨੂੰ ਰਾਤੀ ਠੰਡੇ 'ਚ ਨਾ ਪੱਥਰਾਂ 'ਤੇ ਨਾ ਸੋਣਾ ਪਏ, ਕੁਝ ਨਾ ਕੁਝ ਤਾਂ ਕਰੋਗੇ ਨਾ। ਬਟ
ਯੂ ਨੋ ਜਿਹੜਾ ਤੁਸੀਂ ਅੰਮ੍ਰਿਤ ਵੇਲੇ ਜਾਗਦੇ ਹੋ, ਕਥਾ ਸੁਣਦੇ ਹੋ, ਬਾਣੀ ਪੜ੍ਹਦੇ ਹੋ, ਉਹਨੂੰ ਵਾਰ ਵਾਰ ਹੀ ਸਮਝਾਇਆ ਜਾਂਦਾ ਕਿ ਤੁਸੀਂ ਇਸ ਮਹਾਂਮੂਰਖ ਦੇ ਬੱਚੇ ਨਹੀਂ ਹੈਗੇ ਹੋ, ਤੁਸੀਂ ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਦੇ ਬੱਚੇ ਹੋ, ਰਾਈਟ? ਯੂ ਨੋ ਇਟ। ਇਹ ਗੱਲ ਤੁਹਾਨੂੰ ਇੱਕ ਵਾਰ ਨਹੀਂ, ਤੁਹਾਨੂੰ ਵਾਰ ਵਾਰ ਦਰਸਾਈ ਜਾਂਦੀ ਹੈ। ਨੋਟ ਆਫ ਸਮ ਕਿੰਗ, ਨੋਟ ਆਫ ਸਮ ਰੈਂਡਮ ਕਿੰਗ, ਸ਼ਾਹੇ ਸ਼ਹਿਨਸ਼ਾਹ, ਰਾਈਟ? ਕਿੰਗ ਆਫ ਕਿੰਗਸ, ਦ ਗ੍ਰੇਟੈਸਟ ਕਿੰਗ ਦੈਟ ਐਵਰ ਵਾਜ਼। ਤੁਸੀਂ ਯਾਰ ਉਹਦੇ ਬੱਚੇ ਹੈਗੇ ਹੋ, ਜੇ ਤੁਸੀਂ ਉਹਦੇ ਬੱਚੇ ਹੈਗੇ ਹੋ ਔਰ ਤੁਸੀਂ ਆਪਣੇ ਦਿਮਾਗ ਵਿੱਚ ਸਮਝ ਲਓ ਔਰ ਸਿੱਖ ਲਓ ਔਰ ਰੱਖ ਲਓ ਕਿ ਤੁਸੀਂ ਉਹਦੇ ਬੱਚੇ ਹੈਗੇ ਹੋ, ਕਿ ਮੇਰਾ ਪਿਓ ਕਿੰਗ ਆਫ ਕਿੰਗਸ ਹੈਗਾ, ਅਤੇ ਫਿਰ ਤੁਸੀਂ ਕੀ ਲੈਗੇਸੀ ਛੱਡ ਕੇ ਜਾਓਗੇ? ਮਹਾਰਾਜ ਅੱਗੇ ਵਾਰ ਵਾਰ ਅਰਦਾਸ ਸਾਡੀ ਇਹੀ ਹੈ, ਹਮਰੇ ਪਿਤਾ ਠਾਕੁਰ ਪ੍ਰਭ ਸਵਾਮੀ ਹਰ ਦੇਹੋ ਮਤੀ ਜਸ ਕਰਾਂ, ਵੀ ਇਹ ਮਤ ਦੇ ਦਿਓ ਮੈਂ ਤੇਰੇ ਜਸ ਕਰਾਂ। ਮਾਤਾ ਜੀ ਕੋਲ ਜਿਸ ਵੇਲੇ ਦਸਮ ਪਾਤਸ਼ਾਹ ਦੱਸਦੇ ਨੇ ਜਾ ਕੇ ਕਿ ਚਾਰੇ ਪੁੱਤ ਨਹੀਂ ਰਹੇ, ਮਾਤਾ ਜੀ ਪੁੱਛਦੇ ਨੇ ਕਿ ਮੇਰੇ ਬੱਚੇ ਕਿੱਥੇ ਗਏ, ਅਤੇ ਉਹਨਾਂ ਦਾ ਕੀ ਜਵਾਬ ਆਉਂਦਾ? ਚਾਰ ਮੂਹੇ ਤਾਂ ਕਿਆ ਹੋਆ, ਕਈ ਹਜ਼ਾਰ। ਉਹ ਕਿਹਨਾਂ ਦੀ ਗੱਲ ਕਰ ਰਹੇ ਨੇ? ਤੁਹਾਡੀ ਗੱਲ ਕਰ ਰਹੇ ਨੇ, ਤੁਹਾਨੂੰ ਪਤਾ ਤੁਹਾਡੀ ਗੱਲ ਕਰ ਰਹੇ ਨੇ, ਰਾਈਟ? ਦਰਸਾਇਆ ਜਾਂਦਾ ਨਾ ਤੁਹਾਡੀ ਗੱਲ ਕਰ ਰਹੇ ਨੇ, ਉਹ ਤੁਸੀਂ ਉਹਦੇ ਉਹਨਾਂ ਦੇ ਦਸਮ ਪਾਤਸ਼ਾਹ ਦੇ ਬੱਚੇ ਹੈਗੇ ਹੋ, ਉਹ ਤੁਹਾਡਾ ਪਿਤਾ ਹੈਗਾ। ਜੇ ਅੱਜ ਬਾਬਾ ਅਜੀਤ ਸਿੰਘ ਜੀ ਇੱਥੇ ਹੁੰਦੇ ਜਾਂ ਬਾਬਾ ਅਜੀਤ ਸਿੰਘ ਉਸ ਵੇਲੇ ਸ਼ਹੀਦ ਨਾ ਹੁੰਦੇ, ਜੇ ਉਹ 100 ਸਾਲ ਹੋਰ ਜਿਉਂਦੇ, ਉਹਨਾਂ ਦੀ ਕੀ ਲੈਗੇਸੀ ਹੋਣੀ ਸੀਗੀ ਕਿ ਤੁਸੀਂ ਅੱਜ ਉਹਨਾਂ ਦੇ ਬੱਚੇ ਇੱਥੇ ਬੈਠ ਕੇ ਕਹਿੰਦੇ ਹੀ ਵਾਜ਼ ਅ ਗੁੱਡ ਗੁਰਸਿੱਖ, ਉਹ ਅੰਮ੍ਰਿਤ ਵੇਲੇ ਜਾ ਕੇ ਆਪਣਾ ਨਿਤਨੇਮ ਕਰਦੇ ਸੀਗੇ? ਉਹ ਤਾਂ ਕਰਦੇ ਹੀ ਸੀਗੇ, ਉਹ ਤਾਂ ਜ਼ਰੂਰੀ ਸੀਗਾ। ਤੁਸੀਂ ਉਹ ਕਹਿਣਾ ਸੀਗਾ ਕਿ ਉਹ ਇਹ ਕਰਕੇ ਗਏ। ਦਸਮ ਪਾਤਸ਼ਾਹ ਕੀ ਕਰ ਗਏ? ਚਿੜੀਆਂ ਸੇ ਬਾਜ ਲੜਾਓ, ਉਹ ਬਹਿ ਕੇ ਸਭ ਤੋਂ ਡਿੱਗੀ ਹੋਈ ਕੌਮ ਨੂੰ ਖੜਾ ਕਰ ਗਏ, ਜਿਹਨੂੰ ਹਜ਼ਾਰਾਂ ਸਾਲ ਕੋਈ ਬਾਹਰੋਂ ਆ ਕੇ ਛਿੱਤਰ ਫੇਰ ਜਾਂਦਾ ਸੀ, ਫਿਰ ਅਗਲਾ ਆ ਕੇ ਛਿੱਤਰ ਫੇਰ ਜਾਂਦਾ ਸੀਗਾ, ਗੁਲਾਮ ਕੌਮ ਜਿਹਨੂੰ ਸਿਰ ਚੁੱਕਣਾ ਨਾ ਆਇਆ, ਉਹਨਾਂ ਨੂੰ ਰਾਜੇ ਬਣਾ ਗਏ ਯਾਰ। ਉਹ ਚਾਰ ਸ਼ਹਾਦਤਾਂ ਪਾ ਗਏ ਔਰ ਦਸਮ ਪਾਤਸ਼ਾਹ ਸਾਨੂੰ ਇਹ ਕਹਿ ਗਏ, ਜੀਵਿਤ ਗਏ ਹਜ਼ਾਰ, ਉਹ ਸ਼ਹਾਦਤਾਂ ਪਾ ਗਏ ਕਿ ਤਾਂ ਕਿ ਤੁਸੀਂ ਜੀਓਗੇ। ਹੁਣ ਤੁਹਾਡੀ ਕੀ ਲੈਗੇਸੀ ਹੋਣੀ ਚਾਹੀਦੀ? ਆਈ ਐਮ ਗੋਇੰਗ ਟੂ ਬੀ ਅ ਗੁੱਡ ਅਕਾਊਂਟੈਂਟ, ਐਂਡ ਡੂ ਮਾਈ ਕਿਰਤ, ਐਂਡ ਡੂ ਮਾਈ ਨਿਤਨੇਮ, ਸੋਰੀ, ਦੈਟ ਇਜ਼ ਸੈਲਫਿਸ਼, ਦੈਟ ਇਜ਼ ਵਾਟ ਯੂ ਡੂਇੰਗ ਫੋਰ ਯੋਰ ਸੈਲਫ। ਸਰਦਾਰ ਇੰਦਰਜੀਤ ਸਿੰਘ, ਡਾਕਟਰ ਇੰਦਰਜੀਤ ਸਿੰਘ ਨੇ ਹਜ਼ਾਰਾਂ ਨੂੰ ਦਿੱਤੀ ਔਰ ਉਹਨਾਂ ਨੂੰ ਸਟਰੈਂਥ ਦਿੱਤੀ ਕਿ ਵੀ ਤੁਸੀਂ ਸਿੱਖੀ ਸਰੂਪ ਵਿੱਚ ਰਹਿ ਕੇ ਅਗਲੇ ਪ੍ਰੋਗਰੈਸ ਕਰ ਸਕੋ। ਜਿਹੜੇ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦਾ ਨਾਂ ਲੈ ਕੇ ਅਗਲਾ ਕਹਿੰਦਾ ਕਿ ਇਹ ਗੁਰੂ ਦਾ ਸਿੱਖ ਆਇਆ ਸੀਗਾ ਅਤੇ ਇਹ ਕਰਕੇ ਗਿਆ। ਅੱਜ ਪਹਿਲੀ ਵਾਰ ਮੈਨੂੰ ਵੀਰ ਹਰਮਨ ਸਿੰਘ ਦੀ ਕਥਾ ਸੁਣਨ ਦਾ ਚਾਂਸ ਮਿਲਿਆ।
look at the passion in that guy. Look at the excitement. ਉਹ ਸ਼ਬਦ ਪੜ੍ਹ ਰਿਹਾ ਉਹਦੇ ਬੋਡੀ ਲੈਂਗੁਏਜ ਤੋਂ ਉਹਦੀ ਐਕਸਾਈਟਮੈਂਟ ਤੋਂ ਪਤਾ ਲੱਗ ਰਿਹਾ ਉਹ 22 ਸਾਲ ਦੀ ਉਮਰ ਵਿੱਚ ਆਪਣੇ ਗੁਰੂ ਨਾਲ ਮੋਹ ਗਿਆ ਗੁਰੂ ਨਾਲ ਪਿਆਰ ਹੋ ਗਿਆ ਔਰ ਉਹ ਐਕਸਾਈਟਮੈਂਟ ਐਗਜ਼ੂਟ ਕਰਕੇ ਤੁਹਾਨੂੰ ਦੱਸਦਾ ਪਿਆ ਨਾਲ ਦੱਸਦਾ ਪਿਆ ਗੁਰੂ ਦੀ ਕਿਰਪਾ ਨਾਲ ਕਰਦਾ ਰਹੇ ਇਸ ਪਾਸੇ ਲੱਗਾ ਰਹੇ ਅਤੇ 200 ਸਾਲ ਬਾਅਦ ਕਹਿਣਗੇ ਹਾਂ ਗੁਰੂ ਦੀ ਕਥਾ ਕਰਦਾ ਸੀਗਾ ਸਿੱਖੀ ਬਾਰੇ ਸਮਝਾਉਂਦਾ ਸੀਗਾ ਅਤੇ ਸੈਂਕੜੇ ਲੋਕ ਸਿੱਖੀ ਵੱਲ ਲੈ ਆਇਆ ਰਾਈਟ ਦੈਟ ਵਿਲ ਬੀ ਹਿਜ਼ ਲੈਗਸੀ ਦੇਰ ਇਜ਼ ਅ ਲੋਟ ਆਫ ਈਵਲ ਆਊਟ ਦੇਅਰ ਦੇਰ ਇਜ਼ ਨੋ ਸ਼ੋਰਟੇਜ ਆਫ ਈਵਲ ਆਊਟ ਦੇਅਰ ਮਹਾਰਾਜ ਜਿਸ ਵੇਲੇ ਹੁਕਮ ਦਿੰਦੇ ਨੇ ਸਰਬੱਤ ਦਾ ਭਲਾ ਇਹ ਇਕੱਲੀ ਵਨ ਵੇ ਅਰਦਾਸ ਨਹੀਂ ਹੈ ਕਿ ਮਹਾਰਾਜ ਅੱਗੇ ਅਰਦਾਸ ਕਰਤੀ ਕਿ ਸੱਚੇ ਪਾਤਸ਼ਾਹ ਤੁਸੀਂ ਮੈਜਿਕ ਵੌਂਡ ਫੇਰ ਕੇ ਤਾਂ ਸਰਬੱਤ ਦਾ ਭਲਾ ਕਰ ਦਿਓ ਮਹਾਰਾਜ ਕਹਿੰਦੇ ਤੁਹਾਡੀ ਜ਼ਿੰਮੇਵਾਰੀ ਹੈ ਐਂਡ ਆਈਲ ਐਕਸਪਲੇਨ ਬਾਣੀ 'ਚ ਕਿੱਥੇ ਲਿਖਿਆ ਹੋਇਆ ਕਿੰਨੀ ਵਾਰ ਪਰ ਵੈਨ ਯੂ ਡੂ ਦਿਸ ਵੈਨ ਯੂ ਗੋ ਔਨ ਦਿਸ ਜਰਨੀ ਯੂ ਹੈਵ ਟੂ ਰਿਅਲਾਈਜ਼ ਕਿ ਇਹ ਸਿਰਫ ਓਬਲੀਗੇਸ਼ਨ ਨਹੀਂ ਦਸਮ ਪਿਤਾ ਸਾਡੇ ਨੂੰ ਦੇ ਗਏ ਉਹ ਤੁਹਾਨੂੰ ਬਾਰ ਬਾਰ ਇਹ ਕਹਿ ਗਏ ਨੇ ਕਿ ਵੀ ਮੈਂ ਤੁਹਾਡੇ ਨਾਲ ਖੜਾਂ ਕੋਈ ਫਿਕਰ ਨਾ ਕਰੋ ਆਈ ਐਮ ਦੇਅਰ ਵਿਦ ਯੂ ਆਲ ਦ ਟਾਈਮ ਆਈ ਲਵ ਯੂ ਯੂ ਆਰ ਮਾਈ ਚਾਇਲਡ ਐਂਡ ਆਈ ਵਿਲ ਪ੍ਰੋਟੈਕਟ ਯੂ ਸਰ ਦੁਸ਼ਮਣਾਂ ਤੋਂ ਨਹੀਂ ਪ੍ਰੋਟੈਕਟ ਕਰਨਗੇ ਆਪਣੇ ਆਪ ਤੋਂ ਪ੍ਰੋਟੈਕਟ ਕਰਨਗੇ ਕਿਉਂ ਮੈਨੂੰ ਪਤਾ ਮੇਰੇ ਵਾਕਨ ਦਾ ਕਿੰਨਾ ਕਮਜ਼ੋਰ ਹੈ ਤੁਸੀਂ ਕਹਿ ਦਿਓ ਕਿ ਅੱਛਾ ਮੇਰੇ ਬਾਰੇ ਕਹੋਗੇ ਕਿ ਇਹ ਵੀ ਬੜਾ ਮਹਾਂਮੂਰਖ ਹੈ ਇਹ ਉੱਥੇ ਸਟੇਜ 'ਤੇ ਖੜ੍ਹਾ ਹੋ ਕੇ ਚਾਰ ਸਾਹਿਬਜ਼ਾਦਿਆਂ ਦੇ ਨਾਂ ਲੈ ਕੇ ਕਹਿੰਦਾ ਜੀ ਉਵੇਂ ਦੀ ਲੈਗੇਸੀ ਤੁਸੀਂ ਛੱਡ ਕੇ ਜਾਓ ਇਹ ਕੋਈ ਸੌਖੀ ਚੀਜ਼ ਹੈ ਮਹਾਰਾਜ ਤੁਹਾਨੂੰ ਕਹਿ ਗਏ ਨੇ ਖਾਲਸਾ ਮੇਰਾ ਰੂਪ ਹੈ ਖਾਸ ਲਾਈਕ ਲੁੱਕ ਐਟ ਦ ਸਟਰੈਂਥ ਆਫ ਦੋਜ਼ ਵਰਡਸ ਖਾਲਸਾ ਮੈਂ ਹੋ ਕਰੋ ਨਿਵਾਸ ਦਸਮ ਪਾਤਸ਼ਾਹ ਕਿੱਥੇ ਨੇ ਤੁਹਾਨੂੰ ਯਾਦ ਹੈ 1999 ਦੇ ਵਿੱਚ ਜਿੰਨੇ ਉਹ ਟਰਨ ਆਫ ਦ ਸੈਂਚਰੀ ਨਿਊ ਬੋਰਨ ਕ੍ਰਿਸਚਨ ਕਹਿਣ ਲੱਗੇ ਜੀ ਜੀਸਸ ਕ੍ਰਾਈਸਟ ਵਾਪਸ ਆਉਣ ਲੱਗਾ ਸਾਨੂੰ ਬੜਾ ਹਾਸਾ ਆਵੇ ਦੇਖੋ ਜੀ ਕਹਿੰਦੇ ਨੇ ਜੀਸਸ ਕ੍ਰਾਈਸਟ ਵਾਪਸ ਆਉਣ ਲੱਗਾ ਫਿਰ ਅਸੀਂ ਦੇਖਿਆ ਸਾਡੇ ਨਾਲ ਦੇ ਕਹਿੰਦੇ ਨਹੀਂ ਨਹੀਂ ਉਹ ਤਾਂ ਦਸਮ ਪਾਤਸ਼ਾਹ ਵਾਪਸ ਆਉਣ ਲੱਗੇ ਨੇ ਯਾਰ ਉਹ ਤਾਂ ਕਹਿ ਗਏ ਨੇ ਕਿੱਥੇ ਗਏ ਨੇ ਖਾਲਸਾ ਮੈਂ ਹੋ ਕਰੋ ਨਿਵਾਸ ਯਾਰ ਕਿਤੇ ਨਹੀਂ ਗਏ ਉਹ ਇੱਥੇ ਬੈਠੇ ਨੇ ਤੁਹਾਡੇ 'ਚ ਬੈਠੇ ਨੇ ਕਿਹਦੀ ਤੁਸੀਂ ਇੰਤਜ਼ਾਰ ਕਰਦੇ ਪਏ ਹੋ ਕਿ ਕੋਈ ਆਏਗਾ ਨੀਲੇ ਬਾਣੇ 'ਚ ਆਏਗਾ ਅਤੇ ਨੀਲੇ ਘੋੜੇ 'ਚ ਆਏਗਾ ਤੁਹਾਨੂੰ ਬਖਸ਼ ਗਏ ਨੇ ਤੁਹਾਨੂੰ ਆਪਣਾ ਖਾਸ ਰੂਪ ਬਣਾ ਕੇ ਤੁਹਾਡੇ ਵਿੱਚ ਆ ਕੇ ਨਿਵਾਸ ਬੈਠੇ ਨੇ ਖਾਲਸਾ ਮੇਰਾ ਮੁੱਖ ਹੈ ਅੰਗਾ ਖਾਲਸਾ ਕਹੋ ਸਦ ਸਦ ਸੰਗਾ ਤੁਹਾਡੇ ਨਾਲ ਖੜ੍ਹੇ ਨੇ ਨੋਟ ਫੋਰ ਨਾਓ ਸਦਾ ਲਈ ਔਰ ਉਹ ਐਮਫਸਾਈਜ਼ ਕਰਨ ਲਈ ਦਸਮ ਪਾਤਸ਼ਾਹ ਕਹਿੰਦੇ ਨੇ ਸਦ ਸਦ ਫੋਰ ਐਵਰ ਐਂਡ ਐਵਰ ਤੁਹਾਡੇ ਨਾਲ ਖੜ੍ਹੇ ਨੇ ਸਾਰਿਆਂ ਨੂੰ ਭਾਈ ਜੋਗਾ ਸਿੰਘ ਦੀ ਸਾਖੀ ਪਤਾ ਰਾਈਟ ਜਿਸ ਨੂੰ ਨਾ ਪਤਾ ਹੋਏ ਭਾਈ ਜੋਗਾ ਸਿੰਘ ਦਸਮ ਪਾਤਸ਼ਾਹ ਦਾ ਸਿੱਖ ਸੀਗਾ ਹੀ ਵਾਜ਼ ਸੈਂਟ ਔਨ ਐਨ ਏਰੰਡ ਔਨ ਦਾ ਵੇ ਬੈਕ ਫਰੋਮ ਦਿਸ ਏਰੰਡ ਐਂਡ ਦਿਸ ਇਜ਼ ਅ ਸਮਰੀ ਆਫ ਇਟ ਯੂ ਕੈਨ ਇੰਟਰਨੈਟ 'ਤੇ ਸਰਚ ਕਰਕੇ ਪੂਰੀ ਤੁਸੀਂ ਸਾਖੀ ਪੜ੍ਹ ਸਕਦੇ ਹੋ
on the way back from this errand, he stopped for the night, and where he stopped, he saw a brothel, right? Brothel and the prostitutes on the end. And he got tempted. And he decided to go into the brothel. And as he decided to go into the brothel, there was a guard that stood at the front of the brothel who discouraged him from going in. Said, "Jis surup vich tu hega, it tere layi gal sobdi nahi, tu eh kam na kari." He listens to the guard, turns around, and doesn't go in. Agle din jadon Dasam Patshah de zuri janda hai, te Dasam Patshah puchde ne kal raati kithe si. Oh, chijakda, right? You know, when your parent catches you doing something wrong, you don't instantly admit. First thing I try to figure out is, yeah, what is the white lie that I can come away with, right? Jis le chijakda hai te Dasam Patshah kehnde ne, kal puri raat thand vich I stood guard outside a brothel, so my Singh wouldn't go in there. So my Sikh wouldn't go in there. Jis le main sakhi pehli vaar suni, dooji vaar suni, main dimag mein sochan laga ki Dasam Patshah metaphorically gal kar rahe sige, koi jadoo mantar vartya sige. No way. ਉਹ ਆਪਣੇ ਸਿੱਖ ਨੂੰ ਬਚਾਉਣ ਲਈ, ਸਾਨੂੰ ਸਾਡੀ ਗਲਤੀਆਂ ਤੋਂ ਬਚਾਉਣ ਲਈ ਪੂਰੀ ਰਾਤ ਉੱਥੇ ਬਾਹਰ ਖੜ੍ਹੇ ਰਹੇ ਕਿ ਮੇਰਾ ਸਿੱਖ ਇੱਥੇ ਅੰਦਰ ਨਾ ਜਾਵੇ. ਦਿਸ ਇਜ਼ ਹਾਊ ਮੱਚ ਹੀ ਲਵਜ਼ ਯੂ. ਦਿਸ ਇਜ਼ ਹਾਊ ਮੱਚ ਹੀ ਲਵਜ਼ ਯੂ. ਹੀ ਸਟੈਂਡਸ ਬਾਈ ਯੂ. ਐਜ਼ ਆਈ ਗੋ ਥਰੂ ਦਿਸ, ਆਈਲ ਗਿਵ ਯੂ ਮਾਈ ਪਰਸਨਲ ਐਗਜ਼ਾਮਪਲਸ, ਰਾਈਟ, ਐਂਡ ਵਟ ਆਈ ਲਰਨਡ. ਐਂਡ ਬਾਰ ਬਾਰ ਜਦੋਂ ਮੈਂ ਆਪਣੀ ਜ਼ਿੰਦਗੀ ਦੇ ਤਜਰਬਿਆਂ ਬਾਰੇ ਸੋਚਣਾ, ਮੈਂ ਦੇਖਣਾ, ਓ ਵਾਓ, ਉੱਥੇ ਵੀ ਖੜ੍ਹੇ ਸਨ ਮੇਰੇ ਨਾਲ, ਉੱਥੇ ਵੀ ਖੜ੍ਹੇ ਸਨ. ਮਤਲਬ ਆਈ ਥਿੰਕ, ਔਰ ਮੈਂ ਬਾਰ ਬਾਰ ਸ਼ੁਕਰਾਨਾ ਕਰਨਾ ਕਿ ਵੀ ਮੈਂ ਉਸ ਵੇਲੇ ਬਹਿ ਕੇ ਚਿੰਤਾ ਕਰ ਰਿਹਾ ਸੀਗਾ, ਆਈ ਵਾਜ਼ ਵਰੀਡ ਅਬਾਊਟ ਦਿਸ, ਇਹ ਵੀ ਹੋ ਜਾਏਗਾ ਜੀ, ਉਹ ਹੋ ਜਾਏਗਾ, ਲੋਟ ਆਫ ਇਸ਼ੂਜ਼, ਉੱਥੇ ਵੀ ਖੜ੍ਹੇ ਸੀਗੇ. ਆਈਲ ਗਿਵ ਯੂ ਵਨ ਆਫ ਮਾਈ ਅਰਲੀ ਐਗਜ਼ਾਮਪਲਸ. 1986, I took Amrit, and I lived in a town called St. Albert in northern Alberta. A shehar di koi 33,000 population sigi, te ek Chinese family sigi us vele us shehar de vich, te ek sada parivar siga. Te we were the token dark family. So, ਜੇ ਕਿਸੇ ਨੇ ਨਿਗਰ ਗਾਲ ਕੱਢਣੀ ਹੋਵੇ ਤਾਂ ਸਾਨੂੰ ਕੱਢ ਦੇਣੀ, ਪਾਕੀ ਕਹਿਣਾ ਹੋਵੇ ਤਾਂ ਸਾਨੂੰ ਕਹਿ ਦੇਣਾ, ਜੋ ਵੀ ਬਰਾਊਨ ਡਾਰਕ ਲਈ ਜੋ ਵੀ ਗਾਲ ਹੋਣੀ, ਵੀ ਵਰ ਦਾ ਓਬਸਟਕਲ ਫੋਰ ਦੈਟ. ਸੋ ਆਈ ਡਿਸਾਈਡ ਟੇਕ ਅੰਮ੍ਰਿਤ, ਐਂਡ ਮੇਰੇ ਕਿਸੇ ਦੋਸਤ ਨੂੰ ਮੈਂ ਦੱਸਿਆ, ਮੈਂ ਨਾ ਆਈ ਵਾਜ਼ ਵੈਰੀ ਐਕਸਾਈਟਡ, ਕਿ ਵੀ ਕਲਾਸਮੇਟ ਨੂੰ ਮੈਂ ਦੱਸਿਆ ਮੈਂ ਤਾਂ ਅੰਮ੍ਰਿਤ ਛਕਣ ਲੱਗਾ. ਉਹਨੇ ਕਿਹਾ ਉਹ ਕੀ ਹੁੰਦਾ ਹੈ? ਫਿਰ ਮੈਂ ਦੱਸਿਆ ਇਹ ਬਾਣਾ ਹੋਏਗਾ, ਇਹ ਸਰੂਪ ਹੋਏਗਾ, ਇਹ ਪੰਜ ਕਕਾਰ ਹੋਣਗੇ, ਸੋਹਣ, ਐਂਡ ਇਹ ਜ਼ਿੰਮੇਵਾਰੀਆਂ ਹੋਣਗੀਆਂ. ਕਹਿੰਦਾ ਅੱਛਾ, ਕਹਿੰਦਾ ਇਹ ਤਾਂ ਨਹੀਂ ਤੈਨੂੰ ਪਾਉਣ ਦੇਣਗੇ ਇੱਥੇ. ਮੈਂ ਕਿਹਾ ਕਿਉਂ ਨਹੀਂ ਪਾਉਣ ਦੇਣਗੇ, ਮੇਰਾ ਧਰਮ ਹੈ, ਪੁੱਛ ਲੈ, ਪਾਉਣ ਨਹੀਂ ਦੇਣਗੇ. ਅੱਛਾ, ਮੈਂ ਜਾ ਕੇ
ਵਾਈਸ ਪ੍ਰਿੰਸੀਪਲ ਨਾਲ ਗੱਲ ਕੀਤੀ। ਉਹ ਬੜਾ ਸਿਆਣਾ ਸੀਗਾ, ਸਿਆਣੇ ਕੀ ਕਰਦੇ ਨੇ, ਆਹ ਫੈਸਲਾ ਲੈਣ ਦੀ ਥਾਂ ਨਾ ਅੱਗੇ ਪਾ ਦਿੰਦੇ ਨੇ। ਉਹਨੇ ਫਿਰ ਪ੍ਰਿੰਸੀਪਲ ਨੂੰ ਪਾ ਦਿੱਤੀ। ਉਹਨੇ ਕਿਹਾ ਨਹੀਂ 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 ਇਹ ਗੱਲ ਨਾ ਮੇਰੇ ਵਾਸਤੇ ਦੀ ਗੱਲ ਨਹੀਂ, ਤੁਸੀਂ ਪ੍ਰਿੰਸੀਪਲ ਨਾਲ ਜਾ ਕੇ ਗੱਲ ਕਰੋ। ਮੈਂ ਪ੍ਰਿੰਸੀਪਲ ਨਾਲ ਜਾ ਕੇ ਗੱਲ ਕੀਤੀ, ਉਹ ਵੀ ਉਸ ਤੋਂ ਹੱਦ ਸਿਆਣਾ ਸੀਗਾ। ਉਹਨੇ ਕਿਹਾ ਨਹੀਂ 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 ਤੁਸੀਂ ਨਾ ਸੁਪਰਿੰਟੈਂਡੈਂਟ ਨਾਲ ਜਾ ਕੇ ਗੱਲ ਕਰੋ, ਸਕੂਲ ਸਿਸਟਮ ਦਾ ਜਿਹੜਾ ਸੁਪਰਿੰਟੈਂਡੈਂਟ ਹੈ ਉਹਦੇ ਨਾਲ ਜਾ ਕੇ ਗੱਲ ਕਰੋ। ਮੈਂ ਕਿਹਾ ਅੱਛਾ, ਮੈਂ ਉਹਦੇ ਨਾਲ ਅਪੁਆਇੰਟਮੈਂਟ ਬਣਾ ਲਈ। ਮੇਰੇ ਪੇਰੈਂਟਸ ਪੁੱਛਣ ਕੀ ਹੋ ਰਿਹਾ, ਮੈਂ ਕਿਹਾ ਮੈਂ ਅੰਮ੍ਰਿਤ ਛਕਣਾ ਅਤੇ ਇਹ ਮੈਨੂੰ ਕਹਿੰਦੇ ਪਏ ਨੇ ਕਿ ਵੀ ਤੂੰ ਕਿਰਪਾਨ ਪਾ ਕੇ ਸਕੂਲ ਨਹੀਂ ਆ ਸਕੇਗਾ। ਉਹ ਕਹਿਣ ਬੇਟਾ ਤੂੰ ਕਿਉਂ ਇਹਨਾਂ ਨੂੰ ਦੱਸਣਾ, ਜਾਂ 3 ਮਹੀਨੇ ਰਹਿੰਦੇ ਨੇ ਤੇਰੇ, 3 ਮਹੀਨੇ ਬਾਅਦ ਛਕ ਲਈ, ਠੀਕ ਹੈ ਫਿਰ ਤੂੰ ਯੂਨੀਵਰਸਿਟੀ ਵੀ ਜਾਣਾ, ਸਕਾਲਰਸ਼ਿਪ ਵੀ ਖਰਾਬ ਹੋ ਜਾਣਗੇ, 3 ਮਹੀਨੇ ਬਾਅਦ ਛਕ ਲਈ, ਅੰਦਰੋਂ ਕਿਰਪਾਨ ਪਾ ਲਈ, ਤੂੰ ਇਹ ਕਿਉਂ ਯੂਨੋ ਇਹ ਪੰਗੀਆਂ 'ਚ ਕਿਉਂ ਪਹਿਨਣਾ ਪਿਆ। ਉਸ ਵੇਲੇ ਥੋੜ੍ਹਾ ਜ਼ਿਆਦਾ ਜਜ਼ਬਾ ਸੀਗਾ। ਮੈਂ ਕਿਹਾ ਨਹੀਂ ਨਹੀਂ ਨਹੀਂ, ਮੈਂ ਤੁੱਕਾ ਉਹਨਾਂ ਨੂੰ ਸੁਣਾਵਾਂ, ਮੈਂ ਕਿਹਾ ਆਦਮੀ ਇੱਕਦਮ ਹੀ ਹੁੰਦਾ, ਇਹ ਕੀ ਪਤਾ ਮੈਂ ਅਗਲੇ ਦਮ ਵਿੱਚ ਜੀਵਾਂ ਮਰਾਂ, ਮੈਨੂੰ ਕੀ ਪਤਾ ਇਹ ਤੁਸੀਂ ਮੇਰਾ ਅੰਮ੍ਰਿਤ ਰੋਕੋਗੇ। ਨੋ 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 ਨੋ, ਮੈਂ ਇਹ ਤਾਂ ਗੱਲ ਹੋਣ ਨਹੀਂ ਦੇਣੀ। ਸਕੂਲ ਚਾਹੇ ਜਿੱਥੇ ਜਾਏ, ਮੇਰਾ ਸਕਾਲਰਸ਼ਿਪ ਜਾਏ, ਯੂਨੀਵਰਸਿਟੀ ਹੋਵੇ ਨਾ ਹੋਵੇ, ਮੈਂ ਬਿਲਕੁਲ ਅੜ ਕੇ ਖੜਾ ਹੋ ਗਿਆ। ਉਸ ਲਈ ਥੋੜ੍ਹਾ ਹੋਰ ਸੌਖਾ ਸੀਗਾ। ਮੋਸਟ ਆਫ ਯੂ ਗਾਇਜ਼ ਆਰ ਟੂ ਯੰਗ, ਯੂ ਆਰ ਨਾਟ ਬੋਰਨ। ਆਈ ਵਾਜ 17-18। ਸੁਪਰਿੰਟੈਂਡੈਂਟ ਨੇ ਕਿਹਾ ਕਿ ਜੀ 2 ਦਿਨ ਬਾਅਦ ਸਕੂਲ ਬੋਰਡ ਦੀ ਮੀਟਿੰਗ ਹੈ, ਤੁਸੀਂ ਉੱਥੇ ਜਾ ਕੇ ਗੱਲ ਕਰ ਲਓ। ਮੈਂ ਕਿਹਾ ਠੀਕ ਹੈ। ਅਤੇ ਸਕੂਲ ਬੋਰਡ ਦੀ ਮੀਟਿੰਗ ਲਈ ਮੈਂ 2 ਦਿਨ ਪੂਰੀ ਤਿਆਰੀ ਕੀਤੀ। ਮੈਂ ਬਹਿ ਕੇ ਅਤੇ ਜਿੰਨੀ ਰਿਸਰਚ ਕਰ ਸਕਦਾ ਸੀ ਰਿਸਰਚ ਕੀਤੀ। ਉਸ ਜ਼ਮਾਨੇ ਇੰਟਰਨੈਟ ਨਹੀਂ ਹੁੰਦਾ ਸੀ, ਲਾਇਬ੍ਰੇਰੀ ਜਾਣਾ ਪੈਂਦਾ ਸੀਗਾ। ਕਰ ਕੁਰਕੇ ਬੜੀ ਆਪਣੇ ਵੱਲੋਂ ਕਨਵਿੰਸਿੰਗ ਸਪੀਚ ਸਪੂਚ ਤਿਆਰ ਕਰ ਕੁਰਕੇ ਉੱਥੇ ਪਹੁੰਚ ਗਿਆ ਮੈਂ। ਉਹਨਾਂ ਨੇ ਮੈਨੂੰ ਬੜਾ ਟਾਈਮ ਦਿੱਤਾ, ਉਹਨਾਂ ਨੇ ਕਿਹਾ ਅੱਛਾ ਬਾਬੂ ਜੀ ਕਰੋ ਜੀ ਪ੍ਰੈਜੈਂਟੇਸ਼ਨ। ਮੈਂ ਆਪਣੀ ਪ੍ਰੈਜੈਂਟੇਸ਼ਨ ਕੀਤੀ, ਬੜੇ ਇੰਟਰਸਟ ਨਾਲ ਉਹਨਾਂ ਨੇ ਸੁਣਿਆ। ਫਿਰ ਉਹਨਾਂ ਨੇ ਮੈਨੂੰ ਸਵਾਲ ਜਵਾਬ ਪੁੱਛੇ। ਆਈ ਫੈਲ ਗ੍ਰੇਟ, ਦੇ ਆਰ ਸੁਣ ਰਹੇ ਨੇ, ਦੇ ਆਰ ਅੰਡਰਸਟੈਂਡਿੰਗ ਕੋਨਸੈਪਟ, ਹੈਂ ਅੱਛਾ, ਬੜੇ ਇੰਪ੍ਰੈਸ ਹੋਏ। ਫਿਰ ਉਹਨਾਂ ਨੇ ਯੂਨੈਨਮਸਲੀ ਵੋਟ ਪਾ ਕੇ ਨਾ ਕਰਤੀ। ਮੈਂ ਕਿਹਾ ਬਾਕੀ ਦੇ ਸਾਰੇ ਸਿਆਣੇ ਸਨ, ਉਹਨਾਂ ਨੇ ਇਹਨਾਂ 'ਤੇ ਪਾ ਦਿੱਤਾ, ਇਹ ਸਿਆਣੇ ਨਹੀਂ ਨਿਕਲੇ। ਸੋ ਆਈ ਡਿਸਾਈਡ ਟੂ ਗੋ ਟੂ ਕੋਰਟ। ਮੈਂ ਆਈ ਵੈਂਟ ਹਾਇਰਡ ਅ ਲੋਇਰ ਅਤੇ ਵਕੀਲ ਪੈਸੇ ਮੰਗੇ। ਮੈਂ ਕਿਹਾ ਉਹ ਮੇਰੀ ਆ ਰਹੀ ਹੈ ਡੋਨੇਸ਼ਨ, ਅਤੇ ਉਹਨੂੰ ਬਹਿ ਕੇ ਥੋੜ੍ਹਾ ਲਾਰਾ ਲਾਇਆ, ਵਕੀਲ ਕਰ ਲਿਆ, ਕਚਹਿਰੀ ਚਲੇ ਗਏ, ਇੰਟਰਿਮ ਇੰਜੰਕਸ਼ਨ ਇੱਥੇ ਉਹਨੂੰ ਕੀ ਕਹਿੰਦੇ ਨੇ, ਸਟੇਅ ਔਡਰ, ਹਾਂ ਸਰਕਾਰੀ ਸਟੇਅ ਔਡਰ ਲੈਣ ਲਈ ਕਚਹਿਰੀ ਤੋਂ ਕਿ ਬੇ ਸਕੂਲ ਮੈਨੂੰ ਰੋਕ ਨਾ ਸਕਿਆ। ਮੈਂ ਕਿਹਾ ਜੀ ਇਸ ਤਰੀਕ ਨੂੰ ਮੈਂ ਅੰਮ੍ਰਿਤ ਛਕਣਾ, ਸਕੂਲ ਉੱਥੇ ਦਲੀਲਾਂ ਦੇਵੇ ਕਿ ਵੀ ਐਸੀ ਕਿਹੜੀ ਗੱਲ ਹੈ, ਇੱਥੇ ਸੇਫਟੀ ਦੀ ਗੱਲ ਹੈ, ਇਹ ਬਹਿ ਕੇ ਘਰੇ ਕਰ ਲਏ, ਅਸੀਂ ਘਰ ਟੀਚਰ ਭੇਜ ਦਿਆਂ ਕਰਾਂਗੇ। ਮੈਂ ਕਿਹਾ ਨਹੀਂ ਨਹੀਂ, ਮੈਂ ਤਾਂ ਉੱਥੇ ਜਾ ਕੇ ਪੜ੍ਹਨਾ, ਤੁਸੀਂ ਕਿਉਂ ਉੱਥੇ ਜਾ ਕੇ। ਮੇਰਾ ਵਕੀਲ ਬੋਲਿਆ, ਉਹਨੇ ਆਪਣੀ ਪੂਰੀਆਂ ਦਲੀਲਾਂ ਦਿੱਤੀਆਂ, ਦੂਜਾ ਵਕੀਲ ਬੋਲਿਆ, ਜੱਜ ਨੇ ਮੈਨੂੰ ਸੱਦ ਲਿਆ ਅੱਗੇ, ਕਹਿੰਦਾ ਵੀ ਤੂੰ ਦੱਸ। ਉਹਨੇ ਮੈਨੂੰ ਕੁਝ ਸਵਾਲ ਪੁੱਛੇ, ਮੈਂ ਹੀ ਦੱਸੇ। ਅਖੀਰ 'ਤੇ ਜਾ ਕੇ ਜੱਜ ਨੇ ਮੇਰੇ ਫੇਵਰ ਦੇ ਵਿੱਚ ਫੈਸਲਾ ਕੀਤਾ। ਫੈਸਲਾ ਸਮਝਾਉਣ ਵੇਲੇ ਉਹਨੇ ਇਹ ਗੱਲ ਦੱਸੀ, ਉਹ ਕਹਿੰਦਾ ਤੇਰੇ ਵਕੀਲ ਦੀ ਵੀ ਦਲੀਲਾਂ ਸੁਣ ਲਈਆਂ ਨੇ,
ਸਕੂਲ ਦੇ ਵਕੀਲ ਦੀਆਂ ਵੀ ਦਲੀਲਾਂ ਸੁਣ ਲਈਆਂ ਨੇ, ਤੇਰੇ ਵੀ ਰੀਜ਼ਨਿੰਗ ਸੁਣ ਲਏ ਨੇ, ਬਟ ਆਈ ਵਾਂਟ ਟੂ ਟੈਲ ਯੂ ਵਾਈ ਆਈ ਐਮ ਰੂਲਿੰਗ ਇਨ ਯੋਰ ਫੇਵਰ। ਕਹਿੰਦਾ ਕਿ ਜੀ ਵਰਲਡ ਵਾਰ ਵਨ ਦੇ ਵਿੱਚ ਮੇਰਾ ਗ੍ਰੈਂਡਫਾਦਰ ਲੜਿਆ ਸੀਗਾ, ਅਤੇ ਉਹਦੇ ਨਾਲ ਕੋਈ ਸਿੱਖ ਸੀਗਾ, ਅਤੇ ਮੇਰਾ ਗ੍ਰੈਂਡਫਾਦਰ ਜਿੰਨਾ ਚਿਰ ਜਿਉਂਦਾ ਸੀਗਾ ਆਫਟਰ ਵਰਲਡ ਵਾਰ ਵਨ, ਉਹ ਮੈਨੂੰ ਦੱਸਦਾ ਹੁੰਦਾ ਸੀਗਾ ਕਿ ਸਿੱਖ ਕੀ ਹੁੰਦੇ ਨੇ। ਮੈਂ ਕਿਹਾ ਅੱਛਾ ਕੀ ਸੀ ਉਸ ਸਿੱਖ ਦਾ ਨਾਂ? ਕਹਿੰਦਾ ਮੈਨੂੰ ਤਾਂ ਨਹੀਂ ਪਤਾ, ਸ਼ਾਇਦ ਉਹਨੂੰ ਵੀ ਨਾ ਪਤਾ ਹੋਇਆ, ਪਰ ਸੰਬੜੀ ਵਿਦ ਅ ਟਰਬਨ ਹੂ ਇਜ਼ ਅ ਸਿੱਖ ਹੂ ਯੂਜ ਟੂ ਵੇਅਰ ਅ ਕਿਰਪਾਨ ਐਂਡ ਮਾਈ ਗ੍ਰੈਂਡਫਾਦਰ ਯੂਜ ਟੂ ਟੈਲ ਮੀ ਅਬਾਊਟ ਦਿਸ ਗਾਏ ਐਂਡ ਆਈ ਐਮ ਓਨਰਡ ਦੈਟ ਦੇਰ ਵੁੱਡ ਬੀ ਅ ਸਿੱਖ ਅ ਖਾਲਸਾ ਬਿਟਵੀਨ ਅਸ ਐਂਡ ਇਨਸਟੈਡ ਆਫ ਬੀਂਗ ਟਿਊਟਰਡ ਐਟ ਹੋਮ ਆਈ ਵੁੱਡ ਵਾਂਟ ਦੈਟ ਖਾਲਸਾ ਟੂ ਬੀ ਪਾਰਟ ਆਫ ਦ ਕਲਾਸ ਸੋ ਆਰ ਕਮਿਊਨਿਟੀ ਐਂਡ ਸਟੂਡੈਂਟਸ ਇਨ ਆਰ ਕਮਿਊਨਿਟੀ ਵੁੱਡ ਬੀ ਏਬਲ ਟੂ ਲਰਨ ਅਬਾਊਟ ਦ ਲਾਈਫ ਆਫ ਅ ਖਾਲਸਾ। ਦਿਸ ਇਜ਼ ਵਾਟ ਹੀ ਸੈਡ 1986 ਫਸਟ ਕੋਰਟ ਡਿਸੀਜਨ ਇਨ ਫੇਵਰ ਆਫ ਅ ਕਿਰਪਾਨ ਇਨ ਕੈਨੇਡਾ। ਹੁਣ ਕੋਈ ਬੈਠ ਕੇ ਕਹੇਗਾ ਯਾਰ ਬੜਾ ਲੱਕੀ ਰਿਹਾ ਤੂੰ, ਉੱਥੇ ਤੈਨੂੰ ਉਹ ਵਾਲਾ ਜੱਜ ਮਿਲ ਪਿਆ ਜਿਹਦਾ ਗ੍ਰੈਂਡ ਫਾਦਰ ਕਿਸੇ ਨਾਲ ਵਰਲਡ ਵਾਰ ਵਨ ਦੇ ਵਿੱਚ ਲੜਿਆ ਸੀਗਾ। ਅਫਕੋਰਸ ਨਾਟ, ਮੇਰੇ ਪਿਤਾ ਨੇ ਉਸ ਵੇਲੇ ਬੈਠ ਕੇ ਦੇਖਿਆ ਕਿ ਵੀ ਹਾਂ 70 ਸਾਲਾਂ ਬਾਅਦ ਮੇਰਾ ਬੱਚਾ ਇਸ ਬੰਦੇ ਦੇ ਗ੍ਰੈਂਡਸਨ ਦੀ ਕਚਹਿਰੀ 'ਚ ਬੈਠਾ ਹੋਏਗਾ, ਅਤੇ ਇਸ ਵੇਲੇ ਇਹਦੇ ਨਾਲ ਜੰਗ ਦੇ ਵਿੱਚ ਕੋਈ ਸਿੱਖ ਬਿਠਾ ਦਿੰਦਾ, ਓਕੇ, ਤਾਂ ਕਿ ਇਹਨੂੰ ਪਤਾ ਹੋਵੇ ਕਿ ਗੁਰੂ ਦਾ ਸਿੱਖ ਕੀ ਹੁੰਦਾ। ਦਿਸ ਇਜ਼ ਦ ਪਾਵਰ ਆਫ ਯੋਰ ਗੁਰੂ ਕਿ 70 ਈਅਰਸ ਬਿਫੋਰ ਦਿਸ ਥਿੰਗ ਹੈਪਨ, 50-60 ਈਅਰਸ ਬਿਫੋਰ ਆਈ ਵਾਜ਼ ਬੋਰਨ, ਹੀ ਮੇਡ ਸ਼ੋਰ that I would be looked after. Look, the repercussions of my stubbornness were going to be significant. If I would have lost the court case, okay, we've not won all our court cases around the world for Kirpan, right? In Canada, we were very lucky. We've gotten all the way to the Supreme Court. Even after this case, there were many other cases. We went all the way to the Supreme Court. We got a unanimous decision from the Supreme Court in our favor. But if I'd lost that, ਮੈਂ ਤਿਆਰ ਕੇ ਬੈਠਾ ਹੋਇਆ ਸੀਗਾ, ਰਾਈਟ, ਮਾਈ ਐਬਿਲਿਟੀ ਟੂ ਕੰਪਲੀਟ ਮਾਈ ਐਜੂਕੇਸ਼ਨ ਵੁੱਡ ਹੈਵ ਬੀਨ ਥਵਰਟਡ। ਮਾਈ ਗੁਰੂ ਮੇਡ ਇਟ ਵੈਰੀ ਈਜ਼ੀ, ਹੀ ਗੇਵ ਮੀ ਅ ਡਿਸੀਜਨ ਇਨ ਮਾਈ ਫੇਵਰ। ਯੂ ਹੈਵ ਟੂ ਰਿਮੈਂਬਰ, ਇਫ ਯੂ ਡਿਸਾਈਡ ਦੈਟ ਦ ਜਰਨੀ ਯੂ ਆਰ ਗੋਇੰਗ ਟੂ ਫੋਲੋ ਇਜ਼ ਗੋਇੰਗ ਟੂ ਕ੍ਰੀਏਟ ਅ ਲੈਗਸੀ ਦੈਟਸ ਬਿਫਿਟਿੰਗ ਆਫ ਯੋਰ ਫਾਦਰ, that people would turn around in 200 years from now and say ke us vele 2016 de vich 2017 de vich ek dasam padshah da sikh aaya siga te oh cancer solve karke chala gaya, right? That's what you want, that's the legacy you want, and if you decide that that's the legacy that you want to create that is befitting of your guru, then he is there. Khalsa mein ho karo nivas. He defines your legacy very clearly. Maharaj kehnde ne in grieb sikhan ko deun paatshahi ye yaad rakhe hamri guriyai. Tusi ye socho
ਕਿ ਇਜ਼ ਹੀ ਇਹ ਮੈਟਾਫੋਰਿਕਲੀ ਗੱਲ ਕਰ ਰਹੇ ਨੇ ਯਾਰ, ਉਹ ਤਾਂ ਲਿਖ ਗਏ ਨੇ, ਉਹ ਰਾਜ ਭਾਗ ਤੁਹਾਡੇ ਕਰਮਾਂ 'ਚ ਲਿਖ ਗਏ ਨੇ, ਬੜਾ ਸਪਸ਼ਟ ਲਿਖ ਗਏ ਨੇ. ਹੀ ਹੈਜ਼ ਲੈਫਟ ਯੂ ਟੂ ਬੀ ਐਵਰੇਜ. ਤੁਸੀਂ ਇਹ ਸੋਚੋ ਕਿ ਸਟੈਟਿਸਟਿਕਸ ਕਹਿੰਦੇ ਨੇ, ਅਸੀਂ ਪੂਰੀ ਜ਼ਿੰਦਗੀ ਕਹਿੰਦੇ ਸੀ ਸਿੱਖ ਇੰਡੀਆ 'ਚ 2% ਨੇ, ਪਿਛਲੇ ਉਹਦੇ ਵਿੱਚ ਆਇਆ ਜੀ 1.7% ਆਇਆ. ਉੱਤਰਾਖੰਡ ਦੇ ਫਿਗਰਸ ਆਏ ਨੇ, ਉਹ ਕਹਿੰਦੇ ਨੇ ਕਿ ਕ੍ਰਿਸਚਨਸ 28% ਵਧੇ ਨੇ, 22% ਹਿੰਦੂ ਵਧੇ ਨੇ, 18% ਦੂਜੇ ਵਧੇ ਨੇ, ਸਿੱਖ ਪਾਪੂਲੇਸ਼ਨ ਉੱਤਰਾਖੰਡ 'ਚ 2% ਘਟੀ ਆ. ਰਾਈਟ, ਸੋ ਵੀ ਆਰ ਦੀ ਓਨਲੀ ਕਮਿਊਨਿਟੀ, ਬਟ ਜਿਹਨੂੰ ਉਹ ਸਿੱਖ ਗਿਣਦੇ ਨੇ ਉਹਦੇ ਵਿੱਚ ਤੁਸੀਂ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ, ਜਿਹੜੇ ਕੇਸਾਂ ਦੀ ਬੇਅਦਬੀ ਨਹੀਂ ਕਰਦੇ, ਸਰੂਪ ਰੱਖਿਆ ਹੋਇਆ, ਉਹ ਜੀਵਨ ਫੋਲੋ ਕਰਦੇ ਨੇ, ਉਹ ਉਹਨਾਂ 'ਚੋਂ 2% ਹੋਣਗੇ. ਰਾਈਟ, ਐਟ ਬੈਸਟ. ਸੋ ਵਿਰਲਾ ਹੈ ਇਹ ਜੀਵਨ, ਇਹ ਮੱਤ ਵਿਰਲੇ ਨੂੰ ਬਖਸ਼ੀ ਜਾਂਦੀ ਹੈ. ਉਹ ਸਿੱਖਾਂ ਦੇ ਘਰਾਂ 'ਚ ਜਨਮ ਲੈ ਕੇ ਕਈਆਂ ਨੂੰ ਫਿਰ ਵੀ ਇਹ ਮੱਤ ਨਹੀਂ ਮਿਲਦੀ, ਕਈਆਂ ਨੂੰ ਫਿਰ ਵੀ ਦਿਮਾਗ 'ਚ ਨਹੀਂ ਆਉਂਦਾ ਕਿ ਅੱਛਾ ਆਈ ਐਮ ਸੋ ਲੱਕੀ. ਮਹਾਰਾਜ ਇਹ ਵੀ ਬੜਾ ਕਲੀਅਰ ਕਹਿ ਗਏ ਨੇ, ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ. ਜੇ ਉਸ ਕੁੱਤੇ ਨੂੰ ਲੈ ਕੇ ਤੁਸੀਂ ਥਰੋਨ 'ਤੇ ਬਿਠਾ ਦਿਓ, ਉਹਨੂੰ ਰਾਜ ਦੇ ਦਿਓ, ਅਤੇ ਉਹ ਫਿਰ ਵੀ ਉਹ ਜਿਹੜੇ ਕ੍ਰਮਸ ਚੱਕੀ ਦੇ ਉੱਤੇ ਰਹਿ ਜਾਂਦੇ ਨੇ ਨਾ, ਉਹ ਆਪਣੀ ਔਕਾਤ ਸਮਝ ਕੇ ਉੱਥੇ ਪਹੁੰਚ ਜਾਂਦਾ. ਤੁਸੀਂ ਹੁਣ ਡਿਸਾਈਡ ਕਰਨਾ, ਯੂ ਹੈਵ ਟੂ ਡਿਸਾਈਡ ਕਿ ਜੇ ਦਸਮ ਪਾਤਸ਼ਾਹ ਤੁਹਾਨੂੰ ਰਾਜ ਭਾਗ ਬਖਸ਼ ਗਏ ਨੇ ਔਰ ਉਹ ਤੁਸੀਂ ਜ਼ਿੰਮੇਵਾਰੀ ਸਾਂਭ ਕੇ ਅਤੇ ਆਪਣੀ ਐਸੀ ਲੈਗੇਸੀ ਛੱਡ ਕੇ ਜਾਓਗੇ, ਦੁਨੀਆ ਦੇ ਉੱਤੇ ਐਸਾ ਅਸਰ ਕ੍ਰੀਏਟ ਕਰੋਗੇ ਕਿ ਅਗਲਾ ਯਾਦ ਰੱਖੇਗਾ ਕਿ ਗੁਰੂ ਦਾ ਸਿੱਖ ਆਇਆ ਸੀਗਾ, ਕਿ ਪੁੱਤਰ ਦਸਮ ਪਾਤਸ਼ਾਹ ਦਾ ਆਇਆ ਸੀਗਾ, ਦੈਨ ਯੂ ਆਰ ਬਿਫਿਟਿੰਗ ਆਫ ਕਾਲਿੰਗ ਹਿਮ ਯੂਰ ਫਾਦਰ, ਐਂਡ ਇਫ ਯੂ ਡੋਂਟ ਦੈਨ. ਮਹਾਰਾਜ ਬੜਾ ਕਲੀਅਰਲੀ ਦੱਸ ਕੇ ਨੇ, ਮਹਾਰਾਜ ਇਹ ਵੀ ਦੱਸ ਕੇ ਨੇ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ. ਮੈਂ ਇੱਕ ਦਿਨ ਕਈ ਵਾਰੀ ਨਾ ਜਿਸ ਵੇਲੇ ਗੁਰਬਾਣੀ ਪੜ੍ਹਦੇ ਹੋ, ਕੋਈ ਤੁੱਕ ਦਿਮਾਗ 'ਚ ਆਉਂਦੀ ਹੈ, ਤੁਰੇ ਫਿਰਦੇ ਤੁਸੀਂ ਸੋਚਣ ਲੱਗ ਪੈਂਦੇ ਹੋ. ਮੈਂ ਕਿਹਾ ਪਰਮਾਤਮ ਕੀ ਮੌਜ, ਇਹਦਾ ਕੀ ਮਤਲਬ ਹੋਇਆ ਯਾਰ? 7 billion ਪੀਪਲ ਔਨ ਦਿਸ ਅਰਥ, 7 billion ਪੀਪਲ, ਕੀ ਪਰਮਾਤਮਾ ਨੂੰ ਮੌਜ ਹੋਈ ਹੈ ਹਰ ਵਾਰੀ ਕੋਈ ਜੰਮਦਾ ਮਰਦਾ? ਮਹਾਰਾਜ ਤਾਂ ਕਹਿੰਦੇ ਨੇ ਨਰਕ ਦਾ ਗੇੜ ਹੈ, ਜੰਮਣਾ ਮਰਨਾ ਇਜ਼ ਦਾ ਇਕੁਇਵਲੈਂਟ ਆਫ ਹੈਲ ਇਨ ਸਿੱਖੀ, ਦਿਸ ਇਜ਼ ਹੈਲ. ਬਟ ਉਹੀ ਜਨਮ ਮਰਨ ਦੇ ਗੇੜ ਦੇ ਵਿੱਚ ਜੇ ਤੁਸੀਂ ਖਾਲਸਾ ਦੇ ਸਰੂਪ ਵਿੱਚ ਆ ਜਾਓ ਤਾਂ ਸਿਰਫ ਮੇਰੇ ਗੁਰੂ ਨੂੰ ਖੁਸ਼ੀ ਨਹੀਂ ਚੜ੍ਹਦੀ, ਇਹ ਪਰਮਾਤਮਾ ਨੂੰ ਮੌਜ ਹੈ. ਹਾਊ ਅਮੇਜ਼ਿੰਗ ਇਜ਼ ਦੈਟ? ਇਹ ਵਿਰਲੇ ਦੀ ਮੌਜ ਹੈ, ਕਿਉਂਕਿ ਤੁਸੀਂ ਵਿਰਲੇ ਹੋ. ਐਂਡ ਇਫ ਯੂ ਰੈਕਗਨਾਈਜ਼ ਐਂਡ ਯੂ ਰੀਅਲਾਈਜ਼ ਦੈਟ, ਐਂਡ ਯੂ ਰੀਅਲੀ ਰੀਅਲਾਈਜ਼ ਦੈਟ ਧੰਨ ਧੰਨ ਗੁਰੂ ਗੋਬਿੰਦ ਸਿੰਘ ਇਜ਼ ਯੋਰ ਫਾਦਰ, ਐਂਡ ਦ ਲੈਗਸੀ ਯੂ ਲੀਵ ਹੈਜ਼ ਟੂ ਬੀ ਬਿਫਿਟਿੰਗ ਆਫ ਯੋਰ ਫਾਦਰ, ਦੈਨ ਯੂ ਆਰ ਦਾ ਖਾਲਸਾ, ਐਂਡ ਇਫ ਯੂ ਆਰ ਦਾ ਖਾਲਸਾ, ਸਿਰਫ ਮੇਰੇ ਗੁਰੂ ਨੂੰ ਤਾਂ ਖੁਸ਼ੀਆਂ ਨਹੀਂ ਚੜ੍ਹਦੀਆਂ, ਇਹ ਪਰਮਾਤਮਾ ਨੂੰ ਮੌਜ ਹੈ.
I'll tell you though, it's not as easy as anybody following this, right? You can say, hey, ਇਹ ਤਾਂ ਹਰ ਇੱਕ ਬੰਦਾ ਕਰ ਸਕਦਾ ਦੈਟ ਮੀਨਸ ਕਿ ਜਿਹੜੀ ਅਸੀਂ ਪਹਿਲੇ ਗੁਰਸਿੱਖੀ ਦੀ ਗੱਲ ਕੀਤੀ ਕਿ ਵੀ ਮੇਰਾ ਜੀਵਨ ਬਣਾ ਮੈਂ ਨਿਤਨੇਮ ਕਰਨਾ ਹੈ ਮੈਂ ਸਿੱਖੀ ਸਰੂਪ ਰੱਖਣਾ ਹੈ ਉਹਦੀ ਤਾਂ ਫਿਰ ਕੋਈ ਲੋੜ ਨਹੀਂ ਨੋ ਵੇ ਦੈਟਸ ਅ ਫਸਟ ਸਟੈਪ ਦਿਸ ਜਰਨੀ ਟੂ ਮੇਕ ਦਿਸ ਹੈਪਨ ਮਹਾਰਾਜ ਤੁਹਾਨੂੰ ਸਮ ਵੈਰੀ ਇੰਪੋਰਟੈਂਟ ਪ੍ਰਿੰਸੀਪਲਸ ਛੱਡ ਗਏ ਨੇ ਜੇ ਇਸ ਜਰਨੀ ਦੇ ਵਿੱਚ ਤੁਸੀਂ ਲੈਗੇਸੀ ਐਸੀ ਕ੍ਰੀਏਟ ਕਰਨੀ ਹੈ ਇਨ ਗਰੀਬ ਸਿੱਖਣ ਕੋ ਦੇਵ ਪਾਤਸ਼ਾਹੀ ਜੇ ਤੁਸੀਂ ਆਪਣੀ ਰਾਜ ਭਾਗ ਜਿਹੜੇ ਕਰਮਾਂ 'ਚ ਮਹਾਰਾਜ ਲਿਖ ਕੇ ਨੇ ਉਹਦਾ ਫਾਇਦਾ ਉਠਾਉਣਾ ਹੈ ਤਾਂ ਮਹਾਰਾਜ ਉਹਦੇ ਪ੍ਰੋਸੈਸ ਵੀ ਛੱਡ ਗਏ ਨੇ ਕਿ ਕੀ ਪ੍ਰਿੰਸੀਪਲਸ ਤੁਹਾਨੂੰ ਫੋਲੋ ਕਰਨੇ ਬੜੇ ਜ਼ਰੂਰੀ ਨੇ ਪਹਿਲਾ ਪ੍ਰਿੰਸੀਪਲ ਸਭ ਤੋਂ ਪਹਿਲਾ ਜਿਹੜਾ ਬੇਸਿਕ ਪ੍ਰਿੰਸੀਪਲ ਹੈਗਾ ਦੈਰ ਇਜ਼ ਦਾ ਕੋਨਸੈਪਟ ਆਫ ਅੰਮ੍ਰਿਤ ਹੁਣ ਮੈਨੂੰ ਕਈ ਵਾਰ ਹੈਰਾਨਗੀ ਹੁੰਦੀ ਹੈ ਕਿ ਜੇ ਮੈਂ ਕਿਸੇ ਨੂੰ ਪੁੱਛਾਂ ਕਿ ਅੰਮ੍ਰਿਤ ਕੀ ਹੈ ਅੰਮ੍ਰਿਤ ਦੀ ਕੀ ਰਿਲੇਸ਼ਨਸ਼ਿਪ ਹੈਗੀ ਹੈ ਤੁਹਾਡੇ ਗੁਰੂ ਦੇ ਵਿੱਚ ਆਈ ਐਮ ਆਲਵੇਜ਼ ਸਰਪ੍ਰਾਈਜ਼ਡ ਪੀਪਲ ਸਟਿਲ ਟਾਕ ਅਬਾਊਟ ਉਹ ਜੀ ਮੈਂ ਸਰੂਪ ਰੱਖਿਆ ਜੀ ਮੈਂ ਬਾਣੀਆਂ ਪੜ੍ਹੀਆਂ ਅਜੇ ਅਸੀਂ ਖੰਡੇ ਬਾਟੇ ਦੀ ਪੌਲ ਨਾ ਹੈਂਗ ਆਉਂਦੇ ਨਹੀਂ ਇਟ ਡਜ਼ਨਟ ਸਟਾਰਟ ਦੇਅਰ ਦ ਫਸਟ ਸਟੈਪ ਇਜ਼ ਸਤਿਗੁਰ ਆਗੇ ਸੀਸ ਭੇਟ ਦਿਓ ਜੇ ਸਤਿਗੁਰ ਸੱਚੇ ਪਾਵੇ ਅੰਮ੍ਰਿਤ ਕੀ ਹੈ ਕਿ ਜਿਸ ਵੇਲੇ ਤੁਸੀਂ ਸੀਸ ਭੇਟ ਦਿੱਤਾ ਜੇ ਤੁਸੀਂ ਸੀਸ ਭੇਟ ਨਹੀਂ ਦਿੱਤਾ ਦੈਨ ਅੰਮ੍ਰਿਤ ਨਹੀਂ ਮਿਲਦਾ ਪੰਜਾਂ ਪਿਆਰਿਆਂ ਨੂੰ ਸੀਸ ਭੇਟ ਦੇ ਕੇ ਅੰਮ੍ਰਿਤ ਮਿਲਿਆ ਤੁਸੀਂ ਜਿਸ ਵੇਲੇ ਪੰਜ ਪਿਆਰੇ ਅੱਗੇ ਜਾਂਦੇ ਹੋ ਅੰਮ੍ਰਿਤ ਛਕਣ ਲਈ ਦੇ ਐਸਕ ਯੂ ਦੈਟ ਦੇ ਐਸਕ ਯੂ ਟੂ ਕਨਫਰਮ ਦੈਟ ਇਹ ਸਿਰ ਤੁਹਾਡਾ ਨਹੀਂ ਰਹਿ ਗਿਆ ਗੁਰੂ ਦਾ ਹੋ ਗਿਆ ਸਤਿਗੁਰ ਆ ਕੇ ਸੀਸ ਭੇਟ ਦਿਓ ਜੇ ਸਤਿਗੁਰ ਸੱਚੇ ਭਾਵੇ ਆਪੇ ਦਇਆ ਕਰੋ ਪ੍ਰਭਦਾਤੇ ਨਾਨਕ ਅੰਕ ਸਮਾਵੇ ਜੇ ਉਹਦੇ ਨਾਲ ਤੁਸੀਂ ਰਲਣਾ ਹੈ ਅਤੇ ਉਹਦੀ ਦਇਆ ਨਾਲ ਹੀ ਤੁਸੀਂ ਸੀਸ ਭੇਟ ਦੇ ਸਕਦੇ ਹੋ ਆਮ ਬੰਦਾ ਦੇ ਹੀ ਨਹੀਂ ਸਕਦਾ ਯਾਰ 7 ਬਿਲੀਅਨ ਬੰਦੇ ਨੇ ਦੁਨੀਆਂ ਦੇ ਵਿੱਚ ਔਰ ਜੇ ਸੀਸ ਭੇਟ ਦੇ ਦਿਓ ਕੀ ਹੁੰਦਾ ਗੁਰ ਪਾਰਸ ਹਮ ਲੋ ਮਿਲ ਕੰਚਨ ਹੋਇਆ ਰਾਮ ਯਾਰ ਮੇਰੇ ਵਾਕਨ ਦਾ ਵੀ ਜਿਹੜਾ ਲੋਹ ਹੈ ਨਾ ਉਹ ਗੁਰੂ ਨਾਲ ਮਿਲ ਕੇ ਸੋਨਾ ਬਣ ਜਾਂਦਾ ਹੈ ਮੇਰੇ ਵਾਕਨ ਦਾ ਵੀ ਮਹਾਂਮੂਰਖ ਸੋਨਾ ਬਣ ਜਾਂਦਾ ਹੈ ਮਹਾਰਾਜ ਗਿਵਸ ਅਸ ਵੈਰੀ ਕਲੀਅਰ ਇੰਸਟਰਕਸ਼ਨਸ ਦੀਜ਼ ਆਰ ਜਸਟ ਮੈਟਾਫੋਰੀਕਲ ਥਿੰਗਸ ਬੜਾ ਸਪਸ਼ਟ ਬੜਾ ਕਲੀਅਰ ਬਾਣੀ 'ਚ ਇੱਕ ਵਾਰ ਨਹੀਂ ਬਾਰ ਬਾਰ ਦੁਹਰਾਉਂਦੇ ਨੇ ਸਤਿਗੁਰ ਆਗੇ ਸੀਸ ਭੇਟ ਦਿਓ ਜੇ ਸਤਿਗੁਰ ਸੱਚੇ ਭਾਵੇ ਅੰਮ੍ਰਿਤ ਸੰਚਾਰ ਕਰਨਾ ਇਜ਼ ਦ ਫਸਟ ਸਟੈਪ ਆਈ ਸਟਿਲ ਗੈਟ ਸੋ ਮੈਨੀ ਪੀਪਲ ਦੈਟਸ ਇਟ ਨਹੀਂ ਨਹੀਂ ਮੇਰੀ ਸਿੱਖੀ ਮੇਰੇ ਅੰਦਰ ਹੈ ਬਾਹਰ ਵੀ ਆਉਂਦੇ ਹੋ ਨਾ ਰਾਈਟ ਆਈ ਨੋ ਅੰਦਰ ਹੈਗੀ ਹੈ ਓਕੇ ਪਰ ਅੰਦਰ ਚੀਜ਼ ਅੰਦਰ ਨਹੀਂ ਰਹਿੰਦੀ ਓਕੇ ਸਿੱਖੀ ਇਜ਼ ਨੋਟ ਜਸਟ ਅਬਾਊਟ ਆਈ ਐਮ ਬੀਂਗ ਅ ਗੁੱਡ ਹਿਊਮਨ ਬੀਂਗ ਵਟਸ ਅ ਗੁੱਡ ਹਿਊਮਨ ਬੀਂਗ ਅ ਸਿੱਖ ਇਜ਼ ਅ ਸਟੂਡੈਂਟ ਐਂਡ ਯੂਅਰ ਓਨਲੀ ਅ ਗੁੱਡ ਸਟੂਡੈਂਟ ਇਫ ਯੂ ਫੋਲੋ ਦੀ ਇੰਸਟਰਕਸ਼ਨਸ ਆਫ ਯੂਰ ਟੀਚਰ ਯੂ ਕੈਨ ਸੇ ਕਿ ਆਈ ਐਮ ਬ੍ਰਿਲੀਅੰਟ ਐਟ ਮੈਥ ਪਰ ਮੇਰੇ ਅੰਦਰ ਹੈ ਤਾਂ ਮੈਂ ਟੈਸਟ ਨਹੀਂ ਪਾਸ ਕਰ ਸਕਦਾ ਟੈਸਟ ਨਹੀਂ ਮੈਂ ਲਿਖਣਾ ਕਿਉਂਕਿ ਉਹ ਮੇਰੇ ਅੰਦਰ ਹੈ ਨਹੀਂ ਨਹੀਂ ਉਹ ਵੀ ਲਿਖਣਾ ਪੈਂਦਾ ਤੁਹਾਡੇ ਗੁਰੂ ਦੇ ਇੰਸਟਰਕਸ਼ਨਸ ਨੇ ਕਿ ਪਹਿਲੇ
Jeto prem khelan ka chao, sir tar tali, gali meri aao. This is the first step. Right? This is the first step necessary ke tusi pehle amrit chakna. The next one that's important is the discipline of that amrit vela. And I'll tell you, sarup is easy. Right? Mere vaakan de liye sarup chhadna aukha siga. Maharaj ne bada saukha karta. Parivar vich janam deta jide ch ਸਾਰਿਆਂ ਨੇ ਕੇਸ ਰੱਖੇ ਹੋਏ ਸਨ ਅਤੇ ਉਸ ਚੀਜ਼ ਤੋਂ ਉਲਟ ਜਾਣ 'ਤੇ ਬੜੀ ਔਖੀ ਚੀਜ਼ ਸੀਗੀ ਸੋ ਸਰੂਪ ਵਾਜ਼ਨ ਡਿਫੀਕਲਟ 16 ਸਾਲ ਦੀ ਉਮਰ 'ਤੇ ਜਿਸ ਵੇਲੇ ਨਿਤਨੇਮ ਕਰਨਾ ਸ਼ੁਰੂ ਕੀਤਾ 6-7 ਮਹੀਨਿਆਂ 'ਚ ਨਿਤਨੇਮ ਕੰਠ ਹੋ ਗਿਆ ਦੈਟ ਆਲਸੋ ਇਜ਼ ਈਜ਼ੀ ਵਾਜ਼ਨ ਡਿਫੀਕਲਟ 35 ਮਿੰਟ 'ਚ ਹੋ ਜਾਂਦਾ ਹੈ ਥੋੜ੍ਹਾ ਫਾਸਟ ਕਰੋ 28 ਮਿੰਟ 'ਚ ਹੋ ਜਾਂਦਾ ਰਾਈਟ ਟਾਈਮ ਕੀਤਾ ਹੋਇਆ ਨਾ ਡਿਫੀਕਲਟ ਵਾਜ਼ ਦ ਕਨਸੈਪਟ ਆਫ ਅੰਮ੍ਰਿਤ ਵੇਲਾ And it was surprisingly difficult. Everybody's sleepy, everybody's tired. You're going to go through 5 days of this or 4 days, however long this camp is. Can I get an honest raise of hands? How many of you, after you've left the camp, a month later, realistically expect that you will be consistent and strong with your Amrit Vela? I'm very impressed because I discovered that despite all the promises I made that I would slip, it was difficult. Oh yeah, agle din assignment sigi, hum dhyan siga, main odi taiyari karna paya, koi na, nitnem kar langa on the way to the bus, right? Bus te baithe nitnem kar langa, gaddi ch baith ke kar langa, right? I need ਧਿਆਨ ਲਿਖਣਾ ਹੈ ਉਹ 2 ਘੰਟੇ 'ਤੇ ਮੈਂ 16 'ਚ ਉਸ ਵੇਲੇ ਹੀ ਉੱਠ ਕੇ ਮੈਂ ਨਿਤਨੇਮ ਕਰਨਾ ਇਟਸ ਓਕੇ ਰਾਈਟ ਆਈਵ ਗਾਟ ਅਦਰ ਪ੍ਰਾਇਓਰਟੀਜ਼ ਰਾਈਟ ਆਈ ਫਾਊਂਡ ਮਾਈਸੈਲਫ ਦੈਟ ਦਿਸ ਵਾਜ਼ ਦ ਮੋਸਟ ਡਿਫੀਕਲਟ ਪਾਰਟ ਆਫ ਮਾਈ ਰੈਥ ਬਟ ਮਹਾਰਾਜ ਟੈਲਸ ਅਸ ਵੈਰੀ ਕਲੀਅਰਲੀ ਅੰਮ੍ਰਿਤ ਵੇਲਾ ਸੱਚ ਨਾ ਵਡਿਆਈ ਵਿਚਾਰ ਵੀ ਉਸ ਵੇਲੇ ਉੱਲੜ ਜੁੜਦੀ ਹੈ ਉਸ ਵੇਲੇ ਐਵਰੀਥਿੰਗ ਦੈਟ ਯੂ ਡੂ ਇਜ਼ ਆਫ ਅ ਹਾਇਰ ਕੈਲਿਬਰ ਜੋ ਦੀ ਸਿਰਫ ਸਲਾਹ ਕਰਨੀ ਹੈ ਅੰਮ੍ਰਿਤ ਵੇਲੇ ਕਰ ਸਿਰਫ ਸਲਾਹ ਹਨ ਅੰਮ੍ਰਿਤ ਵੇਲੇ ਐਂਡ ਆਈ ਵਿਲ ਬੀ ਵੈਰੀ ਓਨੈਸਟ ਮਲਟੀਪਲ ਟਾਈਮਸ ਇਨ ਮਾਈ ਲਾਈਫ ਆਈ ਟ੍ਰਾਈ ਟੂ ਮੇਨਟੇਨ consistency in Amrit Vela, and I failed. When I took Amrit, few months before that, I was very consistent, like I have to make sure I do this. After I took Amrit, for about 7, 8, maybe 10 months, I was consistent. Then I missed a day, then I missed a couple of days, then I missed a few more days, and in a few months, it was ਹਰ 2 ਹਫ਼ਤੇ 'ਚ ਇੱਕ ਵਾਰੀ ਉੱਠ ਗਏ ਅਤੇ ਉਹ ਵੀ ਸ਼ਾਬਾਸ਼ ਸੀ ਰਾਈਟ ਦ ਸੈਕਿੰਡ ਟਾਈਮ ਆਈ ਗਾਟ ਕੰਸਿਸਟੈਂਟ ਵਿਦ ਅੰਮ੍ਰਿਤ ਵੇਲਾ ਵਾਜ਼ ਇਨ ਫੈਕਟ ਵਨ ਆਈ ਗਾਟ ਮੈਰੀਡ ਵਨ ਆਈ ਗਾਟ ਮੈਰੀਡ ਮਾਈ ਵਾਈਫ ਯੂਜ਼ ਟੂ ਟੀਚ ਕੀਰਤਨ
with a fellow by the name of Paijeevan Singh. I don't know if any who knows who that was or not, but Paijeevan Singh, Canada, America, te hor thaavan vich jaande sige, te chote chote bachyan diyan campaign laande sige, sikhi bare prachar vichar karde san, and he would have a number of people come and now teach kirtan and so on. Unhone mainu puchya, since I got married and my wife was very close to him, te I got introduced. Unhone puchya ki bhi tusi swere kis vele ja ke apna nitnem karde ho, right? And my reaction was what a guilty person's reaction is. ਮੈਂ ਕਿਹਾ ਜੀ ਮੈਂ ਕਹਾਂ ਕਿ 7:30 ਉੱਠ ਕੇ, ਕਿਉਂਕਿ 8 ਵਜੇ ਕੰਮ ਲਈ ਭੱਜਣਾ ਹੁੰਦਾ ਹੈ, ਅਤੇ 7:30 ਉੱਠ ਕੇ ਅਤੇ ਉਹ ਕਰਾਂ ਤਾਂ ਦੈਟ ਵਿਲ ਸਾਊਂਡ ਯੂ ਨੋ ਵੋਂਟ ਸਾਊਂਡ ਗ੍ਰੇਟ, ਵਿਲ ਨੋਟ ਪੁੱਟ ਮੀ ਇਨ ਗੁੱਡ ਲਾਈਟ। ਮੈਂ ਕਿਹਾ ਭਾਈ ਸਾਹਿਬ ਮੈਂ ਨਾ 6 ਵਜੇ ਉੱਠ ਕੇ ਕਰ ਲੈਂਦਾ। ਭਾਈ ਸਾਹਿਬ ਕਹਿੰਦੇ ਹੋ 6 ਵਜੇ ਨਹੀਂ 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 ਇਹ ਨਹੀਂ ਕੰਮ ਕਰਨਾ, 3 ਵਜੇ ਉੱਠ ਜਾਇਆ ਕਰੋ, ਜੇ ਉਸ ਤੋਂ ਪਹਿਲੇ ਉੱਠ ਸਕਦੇ ਹੋ ਕਰ ਲਓ, ਪਰ 3 ਵਜੇ ਉੱਠ ਜਾਇਆ ਕਰੋ। ਮੈਂ ਕਿਹਾ ਹਾਂਜੀ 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 ਠੀਕ ਹੈ ਠੀਕ। ਉਹਨਾਂ ਨੇ ਮੇਰਾ ਨੰਬਰ ਲੈ ਲਿਆ, ਐਂਡ ਫੋਰ ਅਬਾਊਟ 6 ਮੰਥਸ ਨੋ ਮੈਟਰ ਵਿਚ ਪਾਰਟ ਆਫ ਦ ਵਰਲਡ ਹੀ ਵਾਜ਼ ਇਨ, ਵਿਚ ਟਾਈਮ ਜ਼ੋਨ ਹੀ ਵਾਜ਼ ਇਨ, ਹੀ ਵੁੱਡ ਕਾਲ ਮੀ ਅਪ, ਐਂਡ ਬਿਕਾਜ਼ ਮਾਈ ਵਾਈਫਸ ਕਜ਼ਨਸ ਐਂਡ ਫਰੈਂਡਸ ਵੁੱਡ ਕਾਲ ਮੀ ਜੀਜਾ ਜੀ, ਸੋ ਭਾਈ ਸਾਹਿਬ ਵੁੱਡ ਕਾਲ ਮੀ ਅਪ and say, this very tikhi ji awaz, say, jija ji, amrit vela ho gaya, uth jao, guru maharaj intezar kar rahe hain, uth jao, vaich khasa ho jate, and he'd hang up. And I'd be too guilty to keep sleeping, I'd get up, do my nitname. So 6, 7 months, 8 months, I don't remember exactly how long, he kept doing this. And it was great. I was good with my amrit vela. And then he stopped calling me at some point because he thought, okay, hun edi practice ho gayi hai. And then for a few months I kept doing it, and then I missed it. And I missed one day, and then I missed another day, and then I missed another day. And in a few months, it was back to the same old routine. Har do hafte je ik wari bhi ho jaye, te main apne aap nu bada kehna, dekho ji, main bada bada gursikh ban gaya. Yaar, amrit vela kita hai aaj. ਥੋੜ੍ਹੀ ਛਾਤੀ ਕੱਢ ਕੇ ਸਾਰਿਆਂ ਨੂੰ ਦੱਸਣਾ ਹਾਂ, ਅੱਜ ਮੈਂ ਅੰਮ੍ਰਿਤ ਵੇਲਾ ਕੀਤਾ ਸੀ। ਮਾਈ ਥਰਡ ਐਕਸਪੀਰੀਅੰਸ ਵੇਅਰ ਆਈ ਬਿਕੇਮ ਕੰਸਿਸਟੈਂਟ ਵਿਦ ਅੰਮ੍ਰਿਤ ਵੇਲਾ ਵਾਸ ਦੈਟ ਵੈਨ ਵੀ ਸਟਾਰਟਡ ਬਿਜ਼ਨਸ ਇਨ ਇੰਡੀਆ, ਆਈ ਵਾਸ ਕਲੋਸ ਵਿਦ ਅ ਫੈਲੋ ਬਾਈ ਦ ਨੇਮ ਆਫ Surat Singh, we used to call him Puranji, Purandarji, and his son-in-law, Kuljeet Singh, was my sort of equivalent of my business partner. And we would travel around, and Purandarji and his family had a very strict midnight Amrit Vela. It was midnight to 2 a.m. and so on. And we would travel around doing our business and, you know, stay in hotels and so on. And ਹੋਣਾ ਕੀ ਕਿ ਮਿਡਨਾਈਟ ਤੱਕ ਤਾਂ ਆਈ ਐਮ ਔਨ ਮਾਈ ਲੈਪਟਾਪ ਟੈਪਿੰਗ ਅਵੇ ਡੂਇੰਗ ਈਮੇਲਸ ਵਰਕ ਵਟਐਵਰ, ਐਂਡ ਈਵਨ ਇਫ ਯੂ ਗਾਟ ਹਿਮਸੈਲਫ ਹਾਫ ਐਨ ਆਵਰ ਵਰਥ ਆਫ ਸਲੀਪ, ਹੀ ਵੇਕ ਅਪ ਐਟ ਮਿਡਨਾਈਟ, ਹੀ ਟੇਕ ਅ ਸ਼ਾਵਰ ਐਂਡ ਹੀ ਡੂ ਹਿਸ ਸੁਖਮਨੀ ਸਾਹਿਬ ਸਿਮਰਨ ਐਂਡ ਨਿਤਨੇਮ, ਐਂਡ ਦੈਟ ਵਾਸ ਹਿਸ ਸਟੈਂਡਰਡ ਡੇਲੀ ਬਟ 2 hours ਵਰਥ ਆਫ ਨਿਤਨੇਮ ਐਂਡ ਸੋ ਔਨ, ਐਂਡ ਦਿਸ ਵੈਂਟ ਡਾਊਨ ਫੋਰ ਅ ਕਪਲ ਆਫ ਈਅਰਸ, ਐਂਡ
I would wake up once every 2-3 weeks and the rest of it, but he was very consistent. One day, he was gaining a lot of weight. I was gaining a lot of weight. And one day, one night, I had a discussion with him. I said, ਬੜਾ ਭਾਰ ਸਾਡਾ ਵਧ ਜਾ ਰਿਹਾ ਅਤੇ ਕਰੀਏ ਥੋੜ੍ਹੀ ਜਿਹੀ ਨਾ ਡਿਸਪਲਿਨ ਬਣਾਈਏ, ਥੋੜ੍ਹਾ ਘੱਟ ਖਾਈਏ, ਕੁਝ ਹੋਰ ਇਹ ਡਿਸਪਲਿਨ ਬਣਾਈਏ ਕਿ ਵੀ ਸ਼ਾਮੀ 6 ਵਜੇ ਤੋਂ ਬਾਅਦ ਨਹੀਂ ਸੀ ਖਾਣਾ, ਇਹ ਵੋ ਵਟਰ ਸੋ ਵੀ ਸਰ ਠੀਕ ਹੈ ਗ੍ਰੇਟ, ਇਹਦਾ ਵੀ ਡਿਸਪਲਿਨ ਬਣਾਉਂਦੇ ਹਾਂ। ਇੱਕ ਹੋਰ ਡਿਸਪਲਿਨ ਬਣਾ ਲਈਏ ਕਿ ਅੰਮ੍ਰਿਤ ਵੇਲਾ ਇਕੱਠਾ ਕਰ ਲਈਏ। ਮੈਂ ਕਿਹਾ ਠੀਕ ਹੈ, ਬਟ ਯੂ ਨੋ ਮੈਂ ਹੁਣ ਜੇ 12 ਵਜੇ ਤੱਕ ਈਮੇਲਾਂ ਕਰਨੀਆਂ ਨੇ ਉਹ ਮੈਂ 12 ਵਜੇ ਉੱਠ ਕੇ ਤਾਂ ਨਿਤਨੇਮ ਤਾਂ ਨਹੀਂ ਕਰ ਸਕਦਾ, ਸੋ ਡਜ਼ਨਟ ਯੂ ਨੋ ਇਟਸ ਵੈਰੀ ਡਿਫੀਕਲਟ। ਹੀ ਸੈਡ ਕੋਈ ਨਾ ਵਿਲ ਸਟਾਰਟ ਈਜ਼ੀ ਅਰਲੀ, ਥੋੜ੍ਹਾ ਈਜ਼ੀ 3-4 ਵਜੇ ਉੱਠ ਜਾਵਾਂਗੇ ਅਤੇ ਵਿਲ ਮੇਕ ਇਟ ਕਮ ਬੈਕ ਬਿਟ ਮੋਰ ਐਂਡ ਸੋ ਆਨ, ਥੋੜ੍ਹੀ ਜਿਹੀ ਕੰਸਿਸਟੈਂਸੀ। ਮੈਂ ਕਿਹਾ ਠੀਕ ਆ। ਦ ਨੈਕਸਟ ਮੋਰਨਿੰਗ ਵੀ ਵੋਕ ਅਪ ਐਟ 3 AM, ਨੈਕਸਟ ਮੋਰਨਿੰਗ ਮੀਨਸ 3 hours ਲੇਟਰ, ਵੀ ਵੋਕ ਅਪ ਐਟ 3 AM, ਡਿਡ ਆਰ ਸਿਮਰਨ ਸੁਖਮੀ ਸਾਹਿਬ ਨਿਤਨੇਮ, and he had a train to catch because he had to put a deposit on some place for his niece's wedding or something, so he had to go to Kanpur or some place, I forget where. He left the hotel room at around 7 and I got a call at about 7:30 that there's been an accident, he's passed away. And him and I were very close. In 2 years we'd become very, very close. And I was now alone in this hotel room with nobody there to watch me. So I cried like a, you know, I just cried. I cried as loud as I could. And I asked my guru, ki bhi ji mainu amrit vele jagana siga ki eh sabak sikhana siga, because that was the last conversation I had with him, right? That was the last promise I made to him, to Kuljeet Singh, ki bhi nahi, we'll keep this discipline, thodi diet katane aa, ਅੰਮ੍ਰਿਤ ਵੇਲੇ ਦਾ ਡਿਸਪਲਿਨ ਅਸੀਂ ਆਪਣਾ ਠੀਕ ਕਰਨਾ ਹੈ, ਰਾਈਟ? ਐਂਡ ਆਈ ਥੋਟ ਮੇਰੇ ਵਾਕਨ ਦਾ ਕਿਰਤ ਕੰਨ 'ਤੇ ਹੋ ਹੀ ਨਹੀਂ ਸਕਦਾ ਕਿ ਵੀ ਇੰਨਾ ਚਿਰ ਮਹਾਰਾਜ ਨੇ ਇੱਕ ਵਾਰੀ ਨਹੀਂ ਭਾਈ ਜੀਵਨ ਸਿੰਘ ਨੂੰ ਵੀ ਭੇਜ ਦਿੱਤਾ ਬਾਰ ਬਾਰ ਉਹ ਕਾਲ ਕਰਕੇ, ਅਤੇ ਉਸ ਵੇਲੇ ਵੀ ਮੈਂ ਸੁਧਰਿਆ ਨਹੀਂ। ਇੱਥੇ ਇਹ ਬੰਦਾ ਮੇਰੇ ਨਾਲ 2 ਸਾਲ ਵੀ ਕੈਪ ਟਰੈਵਲਿੰਗ ਐਂਡ ਹੀ ਮੇਨਟੇਨਡ ਇਜ਼ ਅੰਮ੍ਰਿਤ ਵੇਲਾ, ਮੈਂ ਉਸ ਵੇਲੇ ਵੀ ਨਹੀਂ ਸੁਧਰਿਆ। That this was the last thing, conversation I had with him, this is just totally wrong. So for the next 6 to 8 months, I maintained my Amrit Vela. And then I missed a day, and then I missed another day, and in the next 3 or 4 months after, I continued missing. This was the toughest thing. I just had a lot of difficulty. Except one day, ਸਹਿਜ ਪਾਠ ਕਰਦੇ ਕਰਦੇ ਇੱਕ ਤੁੱਕ ਆਈ, ਗੁਰਮੂਰਤ ਗੁਰ ਸ਼ਬਦ ਹੈ ਸਾਧ ਸੰਗਤ ਮਿਲ ਅੰਮ੍ਰਿਤ ਵੇਲਾ। ਇਹਨਾਂ ਦਾ ਪਲੇਸ ਮਹਾਰਾਜ ਚੱਲ ਜਾ, ਸਤਿਗੁਰ ਜਾਗ ਜਗਾਇੰਦਾ ਸਾਧ ਸੰਗਤ ਮਿਲ ਅੰਮ੍ਰਿਤ ਵੇਲਾ। ਇਨ ਦ ਲਾਈਫ ਆਫ ਬੋਨਦਾਨ ਇਸ ਓ ਦੈਟਸ ਦ ਮਿਸਟੇਕ ਆਈ ਬਿਨ ਮੇਕਿੰਗ, ਆਈ ਬਿਨ ਡੂਇੰਗ ਇਟ ਅਲੋਨ। And I had this conversation with my wife and I said, I found the solution, this is it. We've got to figure out how to create sad sangat
because that will make sure that I never miss my Amrit Vela again. And we decided that our Guru Maharaj Wala Kamrad home was too small, so we built a very large Guru Maharaj Wala Kamra. I'll show you some pictures of what it looks like. I found that pakka somewhere, by the way. And we built this Guru Maharaj Wala Kamra at our home, and then on a local website, my wife put a post saying Amrit Vela 3 a.m. to 5 a.m. Monday to Friday, every day forever. And that's it. Now what happens is, most of the time, some local Gursikhs come and we have an amazing Amrit Vela together. We encourage each other and have an amazing Amrit Vela every day. Kadi kadi aisa honda hai. Canada baithe hain, othe, you know, sometimes the weather or other issues. There's certain days that nobody shows up. But it doesn't matter. Because we think somebody's going to show up. We're up. We can't be asleep now. Sangat aa sakdi hai. So we're up. And we don't miss Amrit Vela Grit Kripana. It took those experiences for me to discover how to maintain my Amrit Vela. But remember, all of these are essential prerequisites to the next step. These are things I'm doing for myself. Right? If I've been doing consistent Amrit Vela for a few months or a couple of years now, you didn't know that. You didn't care. Had no impact on your lives. Right? What's important though, the legacy should not be that this Mahamurakh finally figured out how to keep his Amrit Vela. That's not a legacy. That's a joke. Achha, inni mushkilan baad, ehi gal sikhya. I told you I was a little slow, right? But what I discovered was that when Guru Maharaj gives us in the Ardas, Guru Nanak Naam Chardi Kala, Tere Paane Sarbata Pala. It's not a one-way ardas. It's not an ask from Guru Maharaj. This is not something that I'm just asking Guru Maharaj to do for me. Right? Maharaj aake saare te sarbat de utte pala kar deo. Achha, kive karange? Khalsa, Akal Purakh ki fauj. ਆਪਣੀ ਫੌਜ ਭੇਜਣਗੇ ਨਾ ਸਰਬੱਤ ਦੇ ਭਲੇ ਤੇ ਕਰਨ ਲਈ ਆਪਣੀ ਫੌਜ ਭੇਜਣਗੇ ਤੂੰ ਕਿੱਥੇ ਆ ਯਾਰ ਫੌਜ ਖਾਲਸਾ ਅਕਾਲ ਪੁਰਖ ਕੀ ਫੌਜ ਇਟ ਇਜ਼ ਯੋਰ ਜੋਬ ਦਿਸ ਇਜ਼ ਵਾਈ ਵੈਨ ਦੈਟ ਡੀਮੋਨੀਟਾਈਜੇਸ਼ਨ ਕਰਕੇ ਲਾਈਨ ਐਪ ਵਿੱਚ ਲੋਕ ਖੜੇ ਨੇ ਰਾਈਟ ਇੱਕ ਪਿਕਚਰ ਆਈ ਹੈ ਆਫ ਅ ਕਪਲ ਆਫ ਸਿਕਸ ਚਾਹ ਦੀ ਕੇਤਲੀ ਲੈ ਕੇ ਉਹਨਾਂ ਨੂੰ ਪਿਆਉਂਦੇ ਹੋ ਯਾਰ ਇੱਕ ਕਿਉਂ ਆਈ ਹੈ ਅਗਲੀ ਨੂੰ ਐਕਸਪੈਕਟੇਸ਼ਨ ਹੋਣੀ ਚਾਹੀਦੀ ਹੈ ਤੁਹਾਨੂੰ ਯਾਦ ਹੈ ਹਰਿਆਣਾ 'ਚ ਉਹ ਜਾਟਸ ਦੇ ਰਾਇਡਸ ਹੋਏ ਸਨ ਓਕੇ ਉਹ ਸਟ੍ਰੈਂਡਡ ਪੈਸੰਜਰਸ ਨੂੰ ਸਪੋਰਟ ਕਰਨ ਲਈ ਕੌਣ ਸੀਗੇ ਸਿੱਖ ਸੀਗੇ ਰਾਈਟ
This is our obligation. We're not allowed to sleep an easy sleep in our comfortable beds and air-conditioned rooms if there's somebody out there that is not doing so. Our job is to go in and protect them and support them and help them and fight injustice. That's our job. There is no limit of injustice in this world. You figure out what you want to solve. You figure out what you want to solve. Not that I started with this figured out. The journey that I ended up on didn't come ki mere kol koi bahut hi syanap si ya bahut hi akal si ki te main kya haan ji main aise tarike naal karna hai. But it just certain things fell into place. And when certain things fell into place, I realized that this is the direction my guru wants me to go in. And you, if you are open to this concept and you think about this, main nahi kehta ki after this session you should go away and say, theek hai, main hun apni ye job chhad ke main figure out karta hai ki main Syrian refugees li jaake help karni hai. Say, thank you so much. See you later, right? No. No, I'm not suggesting that. But at a certain point, your life's experiences, if you keep thinking in this direction and you keep trying to create Sarbat Tapala, at a certain point in your lives, the right things will come together. And what happened was, with me, was we were making this technology for delivering internet in low bandwidth environments, and we were trying to focus on the places we knew. Right? We grew up in Canada, we'd done businesses in North America, we'd taken a couple of companies public on the NASDAQ stock market. We didn't know anything about doing business in India. But when the government here came out with a tender to make this Akash tablet, this and that and so on, made the mind like, yeah, that's my destiny. That's what I need to do. I need to go win that, and I need to make technology for education so that poor people can get a better quality education. And as I did that, we had investors and we had an independent board of directors, and there was a discussion in the board of directors, and the question that was asked was, what do you know about doing business in India? I said, nothing. And they said, what do you know about doing business with the Indian government? I said, even less. And they said, that's the wrong thing to do. That's the worst thing you can do, right? And I thought, no. This is my destiny. Because jab 22 crore bacche school na isne India ch, and if you look at the dropout rates, the number of kids that should be in school is 36 crores. I ask, I ask people when I do this in the UK or in the US, in Canada, I would ask that group, how many of you know families in India that have little bacche working in their homes? And everybody would raise their hands. Right? Je tade ghar ch koi chhota bachcha kaam nahi karda pya 10 12 14 saal di umar to kaat. You know somebody jide te karda pya. And what have you done about it? Nothing. Nothing at all.
In fact, at a very well-respected Gursikh's home in Amritsar, I remember a few years ago that they had a new Nokrani come in. And it was 7-8 saal di bachi si, 7-8 saal di bachi. Oh, bachi baike roi jave, okay, ji, main jo vi galti kiti, mainu maaf kar deo, mainu apne bhraavan pehna, mere parents kol wapas bhej deo. Roi jave. Gursikh parivar si, Gursikh jeevan jeende si. Their nitname and their Amritwala was much stronger than mine. I asked them and they said, ਐਵੇਂ ਹੀ ਹੁੰਦਾ ਹੈ ਉਹ ਏਜੰਟ ਲਿਆਉਂਦੇ ਨੇ ਨਾ ਉਹ ਪਹਿਲੇ ਹਫ਼ਤਾ 10 ਦਿਨ ਬੱਚਾ ਰੋਂਦਾ ਹੈ ਫਿਰ ਉਹ ਠੀਕ ਹੋ ਜਾਂਦਾ ਅੱਛਾ ਐਂਡ ਵੀਵ ਐਕਸੈਪਟਡ ਦੈਟ ਦੈਟਸ ਨਾਟ ਰਾਈਟ ਯਾਰ ਆਪਣੇ ਭਾਂਡੇ ਆਪੇ ਮਾਂਜ ਲਾਂਗੇ ਕਿਹੜੀ ਬਿਗ ਡੀਲ ਹੈ ਜਿਹੜਾ ਇੱਥੋਂ ਲੋਕ ਤਰਸ ਕੇ ਅਤੇ ਕੈਨੇਡਾ ਅਮਰੀਕਾ ਜਾਂਦੇ ਨੇ ਉਹ ਕਿਹੜੀ ਨੌਕਰਾਨੀ ਨਾਲ ਲੈ ਕੇ ਜਾਂਦੇ ਨੇ ਭਾਂਡੇ ਤੋਂ ਆਪ ਹੀ ਮਾਂਜਦੇ ਨੇ Right? ਮੈਂ ਭਾਂਡੇ ਮਾਂਜਣਾ ਕਿਹੜੀ ਬਿਗ ਡੀਲ ਹੈ ਦਿਸ ਇਜ਼ ਦ ਲਾਈਫ ਓਵਰ ਦੇਅਰ ਇੱਥੇ ਵਾਈ ਡੂ ਵੀ ਹੈਵ 8 ਈਅਰ ਓਲਡਸ ਦੈਟ ਵੀ ਆਰ ਐਕਸੈਪਟਿੰਗ ਇਨ ਟੂ ਆਰ ਹੋਮਸ ਨਾਟ ਗੁੱਡ ਐਂਡ ਇਫ ਦੈਟਸ ਐਕਸਟਰਾ ਮਨੀ ਵੀ ਹੈਵ ਗਿਵ ਇਟ ਟੂ ਦ ਗਰਲਸ ਫੈਮਲੀ ਸਰ ਨਹੀਂ ਨਹੀਂ ਬਟ ਅਸੀਂ ਨਹੀਂ ਕੀਤਾ ਨਾ ਉਹ ਤਾਂ ਏਜੰਟ ਲੈ ਆਇਆ ਬਟ ਵੀ ਆਰ ਐਕਸੈਪਟਿੰਗ ਦ ਚਾਈਲਡ ਇਸ ਕਰਕੇ ਏਜੰਟ ਕੋਲ ਕਸਟਮਰਸ ਨੇ ਤਾਂ ਕਿ ਬੱਚੀ ਖਰੀਦ ਲਿਆ ਆ ਕਿੱਥੋਂ ਆਈ ਆ ਕੀ ਪਤਾ ਕਿੱਥੋਂ ਆਈ ਆ ਉਹ ਤੁਹਾਡੀ ਬੋਲੀ ਨਹੀਂ ਬੋਲਦੀ ਹਾਲੇ ਦਿਸ ਇਜ਼ ਨਾਟ 50 ਈਅਰਸ ਅਗੋ ਦਿਸ ਇਜ਼ ਟੂਡੇ ਐਂਡ ਯੂ ਨੋ ਇਟ ਵੀ ਆਲ ਨੋ ਇਟ ਆਈ ਡਿਸਾਈਡਡ ਕਿ ਨਹੀਂ ਇਫ ਮਾਈ ਲੈਗੇਸੀ ਵਾਸ ਗੋਇੰ ਟੂ ਬੀ ਐਨੀਥਿੰਗ It should be that I help create education for the poor so that little kids like that wouldn't need to go through this and that I should use the internet to do this. So that was the focus. Last few years, that's what I focused on. The other principle I want to tell you about that's very, very important is this concept of the Swanda. Can I ask, who keeps the Swanda ledger? Who keeps a khata of your dasvand? It's necessary. Everybody needs to. If you don't, you won't remember kithe aaya, kithe gaya. Oh, 10% ta toda hai nahi. Oh, tode guru da hai. And what I discovered when I started doing dasvand was it was very difficult. Koi paise nahi bachde hunde akhir te jaake. Jinni aamdan hundi, unni kharch ho jandi hai. Tode koi vi kinni vi aamdan hove. But, again, the smart one in my family is, of course, my wife. She said, nahin, nahin, koi na. Es mehne di kar di kisht nahin bhi jayegi, kar di kisht nahin bhi jayegi. E 10% naal, asi apni kar di kisht nahin deni. Okay? Grocery kat khareed lo tusi, kapde kat khareed lo, bachya no hor kise school bhej deo. Kyunki e 10% tuhada nahin hai na. ਇਹ ਤੁਸੀਂ ਉਦਾਹਰਨ ਤੌਰ 'ਤੇ ਵੀ ਉਧਾਰ ਨਹੀਂ ਲੈ ਸਕਦੇ ਕਿ ਜੀ ਕੋਈ ਨਾ ਗੁਰੂ ਤੋਂ ਉਧਾਰ ਲੈ ਲਿਆ ਮੈਂ ਵਾਪਸ ਮੋੜ ਦਿਆਂਗਾ ਨੋ ਇਟ ਡਜ਼ਨਟ ਵਰਕ ਲਾਈਕ ਦੈਟ ਦੈਟ 10% ਬਿਲੋਂਗਸ ਟੂ ਯੋਰ ਗੁਰੂ ਮੇਨਟੇਨ ਇਟ ਇਟ ਇਜ਼ ਅਸੈਂਸ਼ਲ ਇਟ ਇਜ਼ ਅ ਵੈਰੀ ਇੰਪੋਰਟੈਂਟ ਪਾਰਟ ਆਫ ਬੀਇੰਗ ਅ ਸਿੱਖ
of being the sons and daughters of Guru Gobind Singh, what I've discovered is that when I'm consistent with my dasavandh, my income levels are endless. Aur jis vele main bhul jana ja nahi karda, aur sirf oh nahi hunda, koi bahane hunde ne. ਯਾਰ ਮੈਨੂੰ ਪਤਾ ਨਹੀਂ ਸੀ ਕਿੱਥੇ ਦੇਣਾ, ਉਹ ਪਿਆ ਆ, ਪਿਆ ਨਾ ਘਰ ਪਿਆ ਹੀ ਆ ਦਸਵੰਧ, ਉਹ ਪਿਆ ਕੀ ਕਰ ਰਿਹਾ, ਹੈ ਤਾਂ ਮੇਰਾ ਨਹੀਂ, ਮੇਰੇ ਕੋਲ ਕਿਉਂ ਪਿਆ? ਵਟਐਵਰ ਇਨਕਮ ਆਈ ਗੈਟ, ਟੇਕ 10% ਆਊਟ, ਓਕੇ, ਐਂਡ ਐਜ਼ ਸੂਨ ਐਜ਼ ਯੂ ਕੈਨ ਫਾਈਂਡ ਅ ਵਰਦੀ ਕੌਜ਼ ਟੂ ਗਿਵ ਇਟ ਟੂ, ਐਂਡ ਦੇਰ ਇਜ਼ ਨੋ ਐਂਡਲੈਸ ਆਫ ਕੌਜ਼ਸ. ਤੁਸੀਂ ਕਰਨਾ ਸ਼ੁਰੂ ਕਰੋ, ਕਦੀ ਤੁਸੀਂ ਫੁਲਫਿਲ ਨਹੀਂ ਕਰ ਸਕੋਗੇ. ਇਹ ਵੀ ਬਹਾਨਾ ਕਿ ਜੀ ਮੈਨੂੰ ਪਤਾ ਨਹੀਂ ਸੀਗਾ ਕਿੱਥੇ ਕਰਨਾ ਹੈ. So, endless of causes, okay, where you can do it. Maharaj, ਦੱਸ ਦਿੰਦੇ ਕਿ ਕੀ ਤੁਹਾਡਾ ਜੀਵਨ ਹੋਣਾ ਚਾਹੀਦਾ ਹੈ, ਉਹਦੇ ਵਿੱਚ ਇਹ ਦੱਸ ਦਿੰਦੇ. ਪਹਿਲਾ ਸੱਚ ਹਲਾਲ ਦੋਏ, ਤੀਜਾ ਖੈਰ ਖੁਦਾਏ. Let the first be truthfulness, the second honest living, and the third is charity in the name of God. Dasavandh is essential. The next concept that I want to tell you about that's very important, and when you think about leaving a legacy, this is what I've been sort of pushing for the start, is aim high. Tusi virle ho, right? You're not average. You're not allowed to be average. It is a betrayal of your guru if you decide to be average. It's a betrayal. Because Baba Jeet Singh, Baba Zorawar Singh would not be average. Their destiny was not to be average. Your destiny is not to be average. Maharaj, bada clearly sanu dasde ne, na daron arson jab jaye laron, nischay kar apni jeet karon. Aim something that's outrageous, that's so beyond what anybody would ever believe, right? When I got the government contract and I started having fights and difficulties with the government, mainu yaad hai ek wari oh IIT Rajasthan da jehda director siga, ohne mainu daftar apne bula ke chaad mari, bada uchi uchi cheeke, bada uchi uchi cheeke, te cheek ke mainu kehnda, ਕਹਿੰਦਾ ਡੂ ਯੂ ਨੋ ਹੂ ਆਈ ਐਮ? ਮੈਂ ਬਹਿ ਕੇ ਮੁਸਕਰਾਈ ਜਾਵਾਂ, ਉਹਨੂੰ ਹੋਰ ਗੁੱਸਾ ਚੜ੍ਹੇ ਕਿ ਬੰਦਾ ਮੁਸਕਰਾਈ ਜਾਂਦਾ ਪਿਆ. ਮੇਰੇ ਦਿਮਾਗ 'ਚ ਆਏ ਉਹ ਡੂ ਯੂ ਨੋ ਹੂ ਆਈ ਐਮ, ਹੁਣ ਮੈਂ ਤੈਨੂੰ ਕਿਵੇਂ ਦੱਸਦਾ ਕਿ ਮੈਂ ਕੀ ਹੈਗਾ? ਉਹ ਦ ਸ਼ੋਕਿੰਗ ਥਿੰਗ ਵਾਜ ਕਿ ਹਿਜ ਵਾਈਫ ਵਾਜ ਮੈਰਿਡ ਟੂ ਸਮ ਫਰੋਮ ਸਮ ਰਾਜਸਥਾਨੀ ਰੋਇਲ ਫੈਮਿਲੀ, ਅਤੇ ਉਹਦਾ ਸਰਕਾਰੀ ਡਿਪਾਰਟਮੈਂਟਸ ਦੇ ਵਿੱਚ ਝਗੜਾ ਚੱਲ ਰਿਹਾ ਸੀਗਾ. ਸੋ ਹੀ ਫੈਲਟ ਬਿਕੋਜ਼ ਹੀ ਵਾਜ਼ ਮੈਰਿਡ ਟੂ ਦਿਸ ਵੂਮਨ ਫਰੋਮ ਦਿਸ ਸਮ ਰਾਜਸਥਾਨੀ ਰੋਇਲ ਫੈਮਿਲੀ, ਹੀ ਫੈਲਟ ਕਿ ਹੀ ਵਾਜ਼ ਐਕਸਟਰਾ ਸਪੈਸ਼ਲ, ਅਤੇ ਸਰਕਾਰ ਵੀ ਉਹਨੂੰ ਕੁਝ ਨਹੀਂ ਕਰ ਸਕੇਗੀ. ਅਤੇ ਉਹ ਮੈਨੂੰ ਕਹਿੰਦਾ ਯੂ ਨੋ ਵੀ ਆਰ ਫਰੋਮ ਅ ਰੋਇਲ ਫੈਮਿਲੀ. ਮੈਂ ਹੋਰ ਮੁਸਕਰਾਈ ਜਾਵਾਂ, ਮੈਂ ਕਿਹਾ ਉਹਨੇ ਇਹਨੂੰ ਕੀ ਦੱਸਾਂ, ਸ਼ਾਹ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਦਾ ਮੈਂ ਬੱਚਾ ਬੈਠਾ ਯਾਰ. ਅੱਜ ਉਹ IIT ਦੇ ਡਾਇਰੈਕਟਰ ਤੋਂ ਹੋ ਕੇ ਕਿਸੇ UP ਦੇ ਵਿੱਚ ਕਿਸੇ ਲੋਕਲ ਕਾਲਜ ਦੇ ਉੱਤੇ ਪ੍ਰੋਫੈਸਰ ਲੱਗਾ ਹੋਇਆ, ਓਕੇ, ਪ੍ਰੋਜੈਕਟ ਸਰਕਾਰ ਨੇ ਉੱਥੇ ਲੈ ਕੇ ਕਿਸੇ ਹੋਰ ਨੂੰ ਦਿੱਤਾ ਅਤੇ ਅਸੀਂ ਉਹ ਪੂਰਾ ਕੀਤਾ.
ਉਸ ਵੇਲੇ ਇੰਡੀਆ ਦੇ ਵਿੱਚ ਤਕਰੀਬਨ 2.5 ਲੱਖ ਟੈਬਲੇਟ ਸਾਲ ਦੇ ਵਿੱਚ ਵਿਕਦੇ ਸੀਗੇ। ਇਸ ਵੇਲੇ ਸਾਲ ਦੇ ਵਿੱਚ 50 ਲੱਖ ਟੈਬਲੇਟ ਵਿਕਦੇ ਨੇ। ਗੁਰੂ ਮਹਾਰਾਜ ਦੀ ਕਿਰਪਾ ਨਾਲ ਵੀ ਆਰ ਦਾ ਲਾਰਜਸਟ ਸਪਲਾਈ ਆਫ ਟੈਬਲੇਟਸ, ਵੀ ਆਰ ਸੋ ਲਾਰਜ ਇਨ ਦਾ ਇੰਡੀਅਨ ਮਾਰਕੀਟ ਕਿ ਜਿਹੜਾ ਨੰਬਰ 2 ਹੈ ਸੈਮਸੰਗ ਹੈਗਾ, ਵੀ ਡੂ ਡਬਲ ਦੇਅਰ ਸ਼ੇਅਰ। ਸੈਮਸੰਗ ਦਾ ਇੰਡੀਆ 'ਚ 18% ਸ਼ੇਅਰ ਹੈ ਟੈਬਲੇਟਸ ਦੇ ਵਿੱਚ, ਗੁਰੂ ਦੀ ਕਿਰਪਾ ਨਾਲ ਸਾਡਾ 37% ਸ਼ੇਅਰ ਹੈ। ਰਾਈਟ, ਨਥਿੰਗ ਟੂ ਡੂ ਵਿਦ ਮੀ। ਉਹ ਤਾਂ ਮੈਨੂੰ ਉਸ ਵੇਲੇ ਮੁਸਕਰਾਹਟ ਆਵੇ ਜਿਸ ਵੇਲੇ ਉਹ ਕਹੇ ਜੀ ਯੂ ਨੋ ਹੂ ਆਈ ਐਮ, ਯਾਰ ਮੇਰੇ ਕਰਮਾਂ 'ਚ ਤਾਂ ਰਾਜ ਭਾਗ ਲਿਖੇ ਹੋਏ ਨੇ, ਤੂੰ ਕੀ ਹੈਗਾ ਮੈਨੂੰ ਇਹ ਨਹੀਂ ਪਤਾ। ਰਾਈਟ, ਆਈ ਹੈਵ ਨੋ ਆਈਡੀਆ ਹੂ ਯੂ ਆਰ। ਗੁਰੂ ਮਹਾਰਾਜ ਦੇ ਕਿਰਪਾ ਨਾਲ ਈਵਨ ਟੁੱਕ ਤਾਂ ਕੰਪਨੀ ਪਬਲਿਕ, ਅਵਾਰਡ ਸ਼ਵਾਰਡ ਮਿਲਦੇ ਰਹਿੰਦੇ ਨੇ, ਵਗੈਰਾ ਵਗੈਰਾ। ਬਟ ਆਈਲ ਟੈਲ ਯੂ ਵਨ ਆਫ ਦ ਇੰਪੋਰਟੈਂਟ ਥਿੰਗਸ ਦੈਟ ਲੋਟ ਆਫ ਪੀਪਲ ਡੋਂਟ ਰੀਅਲਾਈਜ਼। ਮੈਨੂੰ ਕਈ ਵਾਰੀ ਜਾ ਕੇ ਨਾ, ਜਿਸ ਵੇਲੇ ਮੈਂ ਜਾ ਕੇ ਕਿਤੇ ਬੋਲਣਾ ਜਾਂ ਕੁਛ ਕਰਨਾ, ਕਹਿੰਦੇ ਨੇ ਵਾਓ ਅਮੇਜ਼ਿੰਗ, ਯੂ ਆਰ ਡੂਇੰਗ ਦਿਸ ਈਵਨ ਵਿਦ ਯੋਰ ਸਰੂਪ। ਮੈਂ ਸੋਚਣਾ, ਅੱਛਾ ਈਵਨ ਵਿਦ ਮਾਈ ਸਰੂਪ, ਮਤਲਬ ਕੋਈ ਉਹ ਇਸ ਤਰੀਕੇ ਨਾਲ ਕਰਦੇ ਨੇ ਜਿਵੇਂ ਕੋਈ ਡਿਸੇਬਿਲਿਟੀ ਹੋਵੇ ਨਾ, ਹੈਂ ਯਾਰ ਤੇਰੇ ਕੋਲ ਲੱਤ ਨਹੀਂ ਤੇਰੀ ਕੰਮ ਕਰਦੀ, ਅਤੇ ਡਿਸਪਾਈਟ ਦੈਟ ਦੇਖੋ ਤੂੰ ਕੀ ਕਰਨਾ ਪਿਆ। ਮੈਨੂੰ ਉਸ ਤਰੀਕੇ ਨਾਲ ਗੱਲ ਕਰਦੇ ਨੇ, ਹਾਂ ਵਾਓ ਵਾਓ ਈਵਨ ਵਿਦ ਯੋਰ ਸਰੂਪ, ਯਾਰ ਤੂੰ ਦਾੜੀ ਦਾੜੀ ਖੁੱਲ੍ਹੀ ਰੱਖੀ ਹੋਈ ਹੈ, ਵਾਓ। ਮੈਂ ਸੋਚਣਾ, ਅੱਛਾ ਮਾਈ ਐਕਸਪੀਰੀਅੰਸ ਦੈਟਸ ਮਾਈ ਸਟ੍ਰੈਟੇਜਿਕ ਐਡਵਾਂਟੇਜ। ਜਿਸ ਵੇਲੇ ਆਕਾਸ਼ ਦਾ ਲਾਂਚ ਹੋਇਆ, ਉਹ ਕਪਿਲ ਸਿੱਬਲ ਨੂੰ ਮੀਡੀਆ ਨੇ ਘੱਟ ਬੁਲਾਇਆ, ਮੈਨੂੰ ਜ਼ਿਆਦਾ ਬੁਲਾਇਆ। ਮੈਂ ਆਪਣੀ PR ਫਰਮ ਨੂੰ ਪੁੱਛਿਆ, ਯਾਰ ਕੀ ਗੱਲ? ਇਹ ਬੜਾ ਨਾਰਾਜ਼ ਹੋ ਗਿਆ ਕਿ ਇਹਨੂੰ ਮਿਨਿਸਟਰ ਹੋਣ ਦੇ ਬਾਵਜੂਦ ਕੋਈ ਮੀਡੀਆ ਵਾਲਾ ਬੁਲਾਉਂਦਾ ਨਹੀਂ ਪਿਆ, ਮੈਨੂੰ ਬੁਲਾਉਂਦਾ ਪਿਆ। ਉਹ ਕਹਿੰਦੇ ਉਹਨਾਂ ਨੇ ਕਦੀ ਪ੍ਰਕਾਸ਼ ਦਾੜੇ ਵਾਲਾ ਸਿੱਖ ਸੂਟ ਦੇ ਵਿੱਚ ਚੰਗੀ ਅੰਗਰੇਜ਼ੀ 'ਚ ਬੋਲਦਾ ਨਹੀਂ ਦੇਖਿਆ, ਅਤੇ ਇਸ ਕਰਕੇ ਮੀਡੀਆ ਵਾਰ ਵਾਰ ਤੈਨੂੰ ਬੁਲਾ ਰਹੀ ਹੈ। ਮਿਨਿਸਟਰ ਤਾਂ ਕਈ ਬੋਲਦਾ ਹੀ ਰਹਿੰਦਾ, ਮਿਨਿਸਟਰ ਦੀ ਕਿਹੜੀ ਗੱਲ ਹੈ? ਦਿਸ ਇਜ਼ ਮਾਈ ਸਟ੍ਰੈਟੇਜਿਕ ਐਡਵਾਂਟੇਜ। If you enjoyed this video, please like, comment, share and subscribe. Please donate and help spread Guruji's message. Link is in the description below. Waheguru ji ka khalsa, Waheguru ji ki fateh. Waheguru Waheguru.